اللهم صل على محمد وعلى آل محمد وعلى آل محمد كما تحب وترضى. أما بعد فأعوذ بالله من الشيطان الرجيم. بسم الله الرحمن الرحيم. والله غالب على أمره ولكن أكثر الناس لا يعلمون. برادران اسلام، قابل قدر بزرگو، دوستو، عزیزو، نوجوان شاہینو، نہایت ادب و احترام دے لائق میری اسلامی روحانی ماں بہنوں، معززات بیٹیو، خالصتاً تبلیغی اصلاحی پروگرام ہے. ماشاءاللہ تسی احباب بڑے خوش قسمت ہو، بڑی تیزی دے نال اور کثرت دے نال تہاڈی اس جامع مسجد دے اندر ملک دے نامور علماء کرام تبلیغی اصلاحی پروگرام دے حوالے دے نال درس قرآن ارشاد فرماندے نے. اے وی نصیباں دی بات ہندی ہے. اللہ وحدہ لا شریک کو دعا ہے، اللہ اپنی رحمتاں دے نال تھوڑے جذبے تھوڑیاں محنتاں قبول و منظور فرمائے. گل پیسیاں دی نہیں ہندی، گل مقدراں دی ہندی ہے. ماشاءاللہ چودھری خضر حیات، چودھری محمد خان صاحب حافظہم اللہ، اللہ وحدہ لا شریک نے دنیا دے حوالے نال بھی بڑی اپنی رحمت نال نوازیا، اور اس تو ود کے بڑی نعمت ہے کہ علماء دے نال محبت، علماء دے نال پیار، علماء دی خدمت. یقین جانو جو جانے ہیں یہ انج پھردے ہوندے نے مگر علماء کرام دے جیویں کوئی خادم پھردا ہوندا. انہاں دے خلوص، انہاں دے اس خلوص دی یہ محنت کہ ماشاءاللہ ملک دے نامور علماء کرام جنہاں کو تاریخاں لین واسطے بندے پریشان ہوندے نے، سہارے لبدے نے، اعتماد دے حوالے نال بھی یار سانوں ٹائم لے کے دیو تے تسی خوش نصیب ہو. تسی ٹائم لندے بھی نہیں، ماشاءاللہ علماء کرام آپ ہی ٹائم دے رہے ہیں تھنوں. اے نصیباں دی گل ہوندی. مقدراں باج پیاریا جین کوئی نہیں، پویں سر تے لالاں دی پنڈ ہوئے. بڑے پیسے والے بندے پھردے نے تھے، تھنوں شاید گھٹ پتہ ہوئے، مینوں بہت پتہ، بڑیاں بڑیاں دولتاں والے بندے پھردے نے. اور یقین جانو دولتاں والے بندیاں وال علماء منہ نہیں کردے، جڑے علماء نے. لیکن اے نصیباں دی بات ہوندی ہے. اللہ وحدہ لا شریک نے تھوڑی یہ بستی سعودی عرب نے تو ویسے مشہور جی، ماشاءاللہ جدے وی تک کوہاڑا کوہاڑا ہو رہی ہے. تو انہاں دو ساتھیاں دے علماء دے نال محبت دی وجہ تو پوری جماعت دے اندر، پورے ملک دے اندر، پوری جماعت دے اندر الحمدللہ تھوڑا نا، اللہ تھوڑے نا نوں ایویں قائم رکھے اور اللہ تھوڑی یہ محبت پیار اپنی رحمت نال قبول و منظور فرمائے. حاجی خالد صاحب میرے بہت ہی مہربان بھائی نے، بہت شفقت محبت پیار کردے نے، اور بہت ہی درینہ انہاں دا مطالبہ سی. اشتہار تے میں کوئی بھی عنوان ہوندا تے انہاں نے کان وچ کہنا جی یوسف علیہ السلام سنونا تسی. میں کہنا یار اشتہار تے عنوان ہو رہا تے اس واری اللہ نے سبب لایا. میں کہا بھائی خالد دا وی اڑا بھلا ہی ہونا ہے تے او سمجھ نے شاید اج رات یہ کم پورا ہو جانا بھائی. اے دے واسطے کم از کم جے بل اختصار بھی صرف واقعہ یوسف دے والے گفتگو کرے، مسائل استنباط نہ کرے، تو پھر بھی چھ سات جمعے چاہیے دینے. تو ہن چلو قسط وار مڈ بن دیا انشاءاللہ، قسط وار چلاواں گے اللہ دے فضل و کرم انشاءاللہ تعالی.
ਤੇ ਜਿਹੜੇ ਉਲਮਾ ਨੇ, ਸਾਹਿਬ ਇਲਮ ਨੇ, ਸਾਹਿਬ ਮੁਤਾਲਿਆ ਨੇ, ਉਹ ਤਾਂ ਸੂਰਾ ਯੂਸਫ ਜਦੋਂ ਸ਼ੁਰੂ ਕਰਦੇ ਨੇ ਸਾਲ ਸਾਲ ਦੋ ਦੋ ਸਾਲ ਸੂਰਾ ਯੂਸਫ ਦਾ ਦਰਸ ਨਹੀਂ ਮੁੱਕਦਾ। ਸਾਰੀਆਂ ਤਾਰੀਫਾਂ ਉਸ ਸੋਹਣੇ ਰੱਬ ਦੀਆਂ ਜਿਹਦਾ ਸਾਰਾ ਜਹਾਨ ਮੁਹਤਾਜ ਏ, ਉਹ ਅਰਸ਼ਾਂ ਵਾਲਾ ਰੱਬ ਕਿਸੇ ਦਾ ਮੁਹਤਾਜ ਨਹੀਂ। ਅੱਲਾ ਜਿਸ ਨੂੰ ਚਾਹੇ ਵਧਾ ਦੇਵੇ, ਅੱਲਾ ਜਿਸ ਨੂੰ ਚਾਹੇ ਘਟਾ ਦੇਵੇ, ਅੱਲਾ ਜਿਸ ਨੂੰ ਚਾਹੇ ਆਬਾਦ ਕਰ ਦੇਵੇ, ਅੱਲਾ ਜਿਸ ਨੂੰ ਚਾਹੇ ਉਜਾੜ ਦੇਵੇ। ਜਿਹਨੂੰ ਰੱਬ ਵਧਾ ਦੇਵੇ ਉਹਨੂੰ ਘਟਾ ਕੋਈ ਨਹੀਂ ਸਕਦਾ, ਜਿਹਨੂੰ ਮੇਰਾ ਰੱਬ ਘਟਾ ਦੇਵੇ ਉਹਨੂੰ ਵਧਾ ਕੋਈ ਨਹੀਂ ਸਕਦਾ। ਜਿਹਨੂੰ ਅਰਸ਼ਾਂ ਵਾਲਾ ਰੱਬ ਆਬਾਦ ਕਰ ਦੇਵੇ ਉਹਨੂੰ ਉਜਾੜ ਕੋਈ ਨਹੀਂ ਸਕਦਾ, ਅਤੇ ਜਿਹਨੂੰ ਮੇਰਾ ਰੱਬ ਉਜਾੜ ਦੇਵੇ ਉਹਨੂੰ ਵਸਾ ਕੋਈ ਨਹੀਂ ਸਕਦਾ। ਉਸ ਬੇਨਿਆਜ਼ ਰੱਬ ਦੀਆਂ ਮਰਜ਼ੀਆਂ ਨੇ, ਅੱਲਾ ਚਾਹੇ ਮਿਸਰ ਦੀਆਂ ਮੰਡੀਆਂ ਦੇ ਅੰਦਰ ਨੀਲਾਮ ਹੋਣ ਵਾਲੇ ਬਰਦੇ ਨੂੰ ਅਜ਼ੀਜ਼ ਏ ਮਿਸਰ ਬਣਾ ਦੇਵੇ, ਮੇਰਾ ਰੱਬ ਚਾਹੇ ਮੱਕੇ ਦੇ ਮਹੱਲਾ ਮਾਲਾ ਦੇ ਅੰਦਰ ਪੈਦਾ ਹੋਣ ਵਾਲੇ ਯਤੀਮ ਬੱਚੇ ਨੂੰ ਨਬੀਆਂ ਦਾ ਸਰਦਾਰ ਬਣਾ ਦੇਵੇ। ਬੰਦਿਆਂ ਦੇ ਆਪਣੇ ਪ੍ਰੋਗਰਾਮ ਹੁੰਦੇ ਨੇ, ਅਰਸ਼ਾਂ ਵਾਲੇ ਰੱਬ ਦਾ ਆਪਣਾ ਪ੍ਰੋਗਰਾਮ। ਅੱਲਾ ਦੇ ਸੋਹਣੇ ਮਹਬੂਬ ਸੱਲੱਲਾਹੁ ਅਲੈਹਿ ਵਸੱਲਮ ਤਸ਼ਰੀਫ ਲਿਆਏ, ਅੱਜ ਦਿਲ ਵਿੱਚ ਤਾਂਘ ਪੈਦਾ ਹੋਈ ਕਿ ਬੈਤੁੱਲਾ ਦੇ ਅੰਦਰ ਦਾਖਲ ਹੋ ਕੇ ਰੱਬ ਦੀ ਇਬਾਦਤ ਕਰਨੀ। ਜਦੋਂ ਸਰਕਾਰ ਤਸ਼ਰੀਫ ਲਿਆਏ, ਬੈਤੁੱਲਾ ਦੇ ਦਰਵਾਜ਼ੇ 'ਤੇ ਵੱਡਾ ਸਾਰਾ ਤਾਲਾ ਲੱਗਾ ਹੋਇਆ, ਸੋਹਣੇ ਨਬੀ ਨੇ ਉਸ ਬੰਦੇ ਨੂੰ ਬੁਲਾਇਆ ਜਿਹਦੇ ਕੋਲ ਉਸ ਤਾਲੇ ਦੀ ਚਾਬੀ, ਇਹਦਾ ਨਾਂ ਹੈ ਉਸਮਾਨ ਬਿਨ ਤਲਹਾ ਰਜ਼ੀ ਅੱਲਾਹੁ ਤਾਲਾ। ਫਰਮਾਇਆ, ਉਸਮਾਨ, ਬੈਤੁੱਲਾ ਦਾ ਦਰਵਾਜ਼ਾ ਖੋਲ, ਮੇਰਾ ਦਿਲ ਕਰਦਾ ਅੱਜ ਬੈਤੁੱਲਾ ਦੇ ਅੰਦਰ ਦਾਖਲ ਹੋ ਕੇ ਆਪਣੇ ਅੱਲਾ ਦੀ ਇਬਾਦਤ ਕਰਾਂ। ਜਨਾਬ ਉਸਮਾਨ ਕਹਿਣ ਲੱਗੇ, ਸਰਕਾਰ ਅੱਜ ਬਰਾਦਰੀ ਨੇ ਫੈਸਲਾ ਕੀਤਾ ਤੁਹਾਡੇ ਵਾਸਤੇ ਬੈਤੁੱਲਾ ਦਾ ਦਰਵਾਜ਼ਾ ਨਹੀਂ ਖੁੱਲ੍ਹਣਾ। ਅੱਲਾ ਦੇ ਸੋਹਣੇ ਮਹਬੂਬ ਫਰਮਾਉਂਦੇ ਨੇ, ਉਸਮਾਨ ਅੱਜ ਮੈਂ ਤੇਰੇ ਕੋਲੋਂ ਬੈਤੁੱਲਾ ਦੀਆਂ ਚਾਬੀਆਂ ਤਾਲੇ ਦੀਆਂ ਮੰਗਦਾ ਪਿਆ, ਤੂੰ ਦੇ ਨਹੀਂ ਰਿਹਾ। ਇੱਕ ਵਕਤ ਆਏਗਾ ਇਹ ਬੈਤੁੱਲਾ ਦੀਆਂ ਚਾਬੀਆਂ ਮੇਰੇ ਹੱਥ ਵਿੱਚ ਹੋਣਗੀਆਂ, ਜਿਹਨੂੰ ਮੇਰਾ ਦਿਲ ਕਰੇਗਾ ਚਾਬੀਆਂ ਦਿਆਂਗਾ, ਜਿਹਨੂੰ ਮੇਰਾ ਦਿਲ ਕਰੇਗਾ ਚਾਬੀਆਂ ਨਹੀਂ ਦਿਆਂਗਾ। ਉਸਮਾਨ ਦੇ ਦਿਲ 'ਤੇ ਗੱਲ ਲੱਗੀ ਨਹੀਂ ਹੈ। ਹੈਰਾਨ ਹੋ ਕੇ ਕਹਿਣ ਲੱਗਿਆ, ਸਰਕਾਰ ਕਿਆ ਉਸ ਵੇਲੇ ਕੁਰੈਸ਼ੀ ਮਰ ਗਏ ਹੋਣਗੇ? ਕੀ ਮਕਸਦ ਵੀ ਜਿੰਨੀ ਦੇਰ ਤੱਕ ਕੁਰੈਸ਼ੀ ਜ਼ਿੰਦਾ ਨੇ ਉਨੀ ਦੇਰ 'ਤੇ ਚਾਬੀ ਨਹੀਂ ਲੱਭਣੀ? ਇਹਨਾਂ ਦੇ ਮਰ ਮੁੱਕ ਜਾਣ ਤੋਂ ਬਾਅਦ ਲੱਭ ਜਾਏ ਤਾਂ ਮੈਂ ਕੁਝ ਕਹਿ ਨਹੀਂ ਸਕਦਾ। ਸਰਕਾਰ ਨੇ ਫਰਮਾਇਆ, ਉਸਮਾਨ ਨਹੀਂ, ਕੁਰੈਸ਼ੀ ਵੱਸਦੇ ਹੋਣਗੇ, ਹੁਣ ਨਾਲੋਂ ਵੀ ਜ਼ਿਆਦਾ ਰੰਗਾਂ ਵਿੱਚ ਵੱਸਦੇ ਹੋਣਗੇ। ਇਹਨਾਂ ਦੇ ਵੱਸਦਿਆਂ ਹੋਇਆਂ ਮੇਰਾ ਰੱਬ ਬੈਤੁੱਲਾ ਦੀਆਂ ਚਾਬੀਆਂ ਮੈਨੂੰ ਦੇਵੇਗਾ। ਉਸਮਾਨ ਕਹਿਣ ਲੱਗੇ, ਫਿਰ ਅੱਜ ਤਾਂ ਨਹੀਂ ਮਿਲਦੀ, ਜਦੋਂ ਉਹ ਟਾਈਮ ਆਏਗਾ ਫਿਰ ਵੇਖੀ ਜਾਏਗੀ। ਅੱਲਾ ਦੇ ਸੋਹਣੇ ਮਹਬੂਬ ਸੱਲੱਲਾਹੁ ਅਲੈਹਿ ਵਸੱਲਮ ਮੱਕਾ ਛੱਡ ਕੇ ਮਦੀਨੇ ਆ ਗਏ। ਇੱਕ ਸਾਲ, ਦੋ ਸਾਲ, ਤਿੰਨ ਸਾਲ, ਜਦੋਂ ਅੱਠਵਾਂ ਸਾਲ ਚੜ੍ਹਿਆ, ਅੱਲਾ ਦੇ ਸੋਹਣੇ ਮਹਬੂਬ ਸੱਲੱਲਾਹੁ ਅਲੈਹਿ ਵਸੱਲਮ 10,000 ਬੰਦੇ ਦੇ ਨਾਲ ਮੱਕਾ ਮੁਅਜ਼ਮਾ ਵੱਲ ਤਸ਼ਰੀਫ ਲਿਆ ਰਹੇ ਨੇ। ਮੱਕੇ ਤੋਂ 5-6 ਕਿਲੋਮੀਟਰ 'ਤੇ ਵਾਦੀ ਮਿਰ ਜ਼ੁਹਰਾਨ ਦੇ ਅੰਦਰ ਸਰਕਾਰ ਨੇ ਪੜਾਓ ਡਾਲ ਦਿੱਤਾ। ਆਪਣੇ ਤਮਾਮ ਲਸ਼ਕਰੀਆਂ ਨੂੰ ਹੁਕਮ ਦਿੱਤਾ ਵੀ ਹਰ ਬੰਦਾ ਆਪਣੀ ਆਪਣੀ ਵੱਖਰੀ ਵੱਖਰੀ ਅੱਗ ਬਾਲੇ। ਹੁਣ ਵਾਦੀ ਦੇ ਅੰਦਰ ਜੋ 10,000 ਬੰਦੇ ਨੇ ਆਪਣੀ ਆਪਣੀ ਅੱਗ ਰੋਸ਼ਨ ਕੀਤੀ, ਇੰਜ ਮਲੂਮ ਹੁੰਦਾ ਜਿਵੇਂ ਆਸਮਾਨ ਜ਼ਮੀਨ 'ਤੇ ਉੱਤਰ ਆਇਆ ਹੁੰਦਾ। ਅਬੂ ਸੁਫਿਆਨ ਨੇ ਨਜ਼ਰ ਮਾਰੀ ਵੀ ਰੋਸ਼ਨੀ ਬੜੀ ਨਜ਼ਰ ਆ ਰਹੀ ਹੈ। ਇਹ ਪਤਾ ਕਰਨ ਚੱਲਿਆ, ਹਜ਼ਰਤ ਅਬਾਸ ਨੂੰ ਪੁੱਛਦਾ ਵੀ ਆ ਰੋਸ਼ਨੀ ਕਾਹਦੀ? ਹਜ਼ਰਤ ਅਬਾਸ ਕਹਿਣ ਲੱਗੇ, ਮੇਰਾ ਭਤੀਜਾ ਆ ਗਿਆ। ਕਹਿਣ ਲੱਗੇ, ਇੰਨੇ ਬੰਦੇ? ਚੱਲ ਆ ਕੇ ਪਤਾ ਕਰੀਏ ਲਸ਼ਕਰ ਦਾ। ਹਜ਼ਰਤ ਅਬਾਸ ਅੱਲਾ ਦੇ ਸੋਹਣੇ ਮਹਬੂਬ ਸੱਲੱਲਾਹੁ ਅਲੈਹਿ ਵਸੱਲਮ ਦੇ ਸਫੈਦ ਖੱਚਰ ਤੇ ਸਵਾਰ ਨੇ। ਅਬੂ ਸੁਫਿਆਨ ਨੂੰ ਆਪਣੇ ਮਗਰ ਬਹਾ ਲਿਆ ਤੇ ਅੱਲਾ ਦੇ ਸੋਹਣੇ ਮਹਬੂਬ ਦੇ ਸਹਾਬਾ ਦੇ ਲਸ਼ਕਰ ਵੱਲ, ਪੜਾਓ ਵੱਲ ਆਇਆ। ਜਨਾਬ ਫਾਰੂਕ ਆਜ਼ਮ ਦੀ ਨਿਗਾਹ ਪੈ ਗਈ ਵੀ ਅਬੂ ਸੁਫਿਆਨ ਜਾ ਰਿਹਾ, ਇਹਨੇ ਸਾਡੇ ਨਬੀ ਨੂੰ ਬੜਾ ਸਤਾਇਆ, ਇਹ ਅਬੂ ਸੁਫਿਆਨ ਦੇ ਮਗਰ ਦੌੜੇ। ਹਜ਼ਰਤ ਅਬਾਸ ਨੇ ਵੇਖ ਲਿਆ, ਇਹਨਾਂ ਨੇ ਖੱਚਰ ਤੇਜ਼ ਕਰ ਦਿੱਤੀ। ਫਾਰੂਕ ਆਜ਼ਮ ਕਰੀਬ ਪਹੁੰਚ ਗਏ, ਸੋਹਣੇ ਨਬੀ ਦਾ ਖੈਮਾ ਦੂਰ, ਹਜ਼ਰਤ ਅਬਾਸ ਦੂਰੋਂ ਹੀ ਆਵਾਜ਼ ਮਾਰਦੇ ਨੇ, ਯਾ ਰਸੂਲ ਅੱਲਾ, ਅਬੂ ਸੁਫਿਆਨ ਨੂੰ ਮੈਂ ਪਨਾਹ ਦੇ ਦਿੱਤੀ।
اللہ دے سونے نبی نے فرمایا جنوں عباس نے پناہ دے دیتی اسی بھی انہوں پناہ دے دیتی. اللہ دے سونے نبی نے فرمایا ابو سفیان ہلے گل سمجھ نہیں آئی. ہوں چودھری بندے نوں موڑنا بہت اوکھا ہوندا ہے تے ابو سفیان ہجے ہچکچاہٹ وچ ابھی کی کراں. حضرت عباس نے کوڑی ماری کول کہنے لگے ہوں ٹائم جلدی کر. جناب ابو سفیان کہندے اشہد ان لا الہ الا اللہ و اشہد ان محمد رسول اللہ. رات بیت گئی صبح جب لشکر ٹرن لگا نا تو حضرت عباس نے ایک سفارش بھی کی تھی. کہنے لگے جی چودھری آدمی ہے تو یہ بھرم رہنا چاہیے واپس شریکہ میں جانا یہ بھرم رہ جائے کوئی انج دا اعزاز دو یہ گل بھی رہ جائے. اللہ دے سونے نبی نے فرمایا من داخل دار ابی سفیان فہو آمن. جڑا ابو سفیان دی حویلی چلا جائے گا اسی انہوں امن دے دیاں گے. اللہ دے سونے نبی نے فرمایا ابو سفیان میں پہاڑی تے کھڑا کرو جتوں سونے نبی دے پروانے گزرنے نے. ابو سفیان پہاڑی تے کھڑا کوئی کتاب نہیں کوئی دلیلہ نہیں کوئی گل نہیں کیتی. فرمایا اے اپنی اکھاں نال منظر ویکھے اے او لوگ گزرے جاندے نے جنہوں اگ دیاں انگاریاں تے لٹایا جنہاں دے جسماں دیاں ہڈیاں ڈانگاں نال توڑ دتیاں جنہاں دے عزیزاں نوں برچیاں دے نال ذبح کر دتا جنہاں دے پتراں نوں جنہاں دی اولاد نوں مار مار کے تشدد دی سولی تے چڑھا دتا. تھوڑے تشدد کرنے دے باوجود اے رب دے فضل ودے جا رہے نے کٹے نہیں تے ویکھ جاندے پئے نے. ایک قبیلہ گزریا حضرت ابو سفیان پوچھدے نے بھی آ کون. حضرت عباس نے دسیا فلانے نے. وہ کہندے نے دی خیر صلی اللہ کوئی گل نہیں. چودھری سینے والے ذہن چ گل جاندی نہیں ہے انہاں دی کوئی گل نہیں. دوسرا قبیلہ گزریا انہاں دی بھی کوئی گل نہیں خیر. تیسرا قبیلہ وہ گزریا اے کون ہے کہ فلانے نے کہا انہاں دی بھی کوئی گل نہیں. پھر مہاجر تے انصار گزرے کہندا اے عباس آ کون نے. کہن لگے مہاجر تے انصاراں دا لشکر آ رہا ہے. ابو سفیان نے پھر ہار مان لی. کہن لگے عباس ہن میں مان لیا تیرے بھتیجے دے نال مقابلہ کرن دی ساڈے چ ہمت نہیں ہے گی. انصار و مہاجرین دا لشکر پرچم سی سعد بن عبادہ دے کو رضی اللہ تعالی. سعد بن عبادہ دی نگاہ پہ گئی بھی ابو سفیان پہاڑی تے کھڑا تلوار تھوڑی کڈ کے نے میان چوں دستے تے ہاتھ رکھ کے حضرت سعد بن عبادہ نے نالے ابو سفیان وال ویکھیا تے نالے کہن لگا الیوم یوم الملہما الیوم تستحل الکعبہ. کہن لگے اج بدلے لین دا دن اج مکے دے اندر داخل ہو کے بیت اللہ دے اندر بھی بدلہ لواں گے. اج بیت اللہ دے اندر بھی لڑائی نہیں رکے گی. اج اللہ دے گھر دے اندر بھی لڑن دیاں اجازتاں نے. الیوم یوم الملہما اج بدلے لین دا دن اج بدلے لے جان گے. سونے نبی دیاں زلفاں وچ کوڑا کیویں پایا گیا اج بدلہ لیا جائے گا. زنیراں دیاں اکھاں دے اندر لوہے دیاں سیکھاں کیویں پھیریاں گئیاں. الیوم یوم الملہما اج بدلہ لیا جائے گا. سونے بلال نو اگ دے انگاریاں تے کیویں گزیٹیا گیا. الیوم یوم الملہما اج بدلے لین دا دن آیا. اللہ دے سونے محبوب تک بات پہنچی سعد پیان دا اج بدلے لین دا دن. اللہ دے سونے نبی نے فرمایا سعد غلط آخدا پیا الیوم یوم الملہما نہیں بلکہ الیوم یوم المرحما اج بدلے لین دا دن نہیں بلکہ اج تے رب دیاں رحمتاں تقسیم کرنے دا دن آیا. جناب سعد کو اللہ دے نبی نے پرچم واپس لے لیا. تو جذباتی آدمی نہ جذباتی جرنیل نہیں بن سکدا سلار نہیں بن سکدا. جناب سعد دے بیٹے قیس نو پرچم دے دیتا. پورا مکہ معظمہ چار چویریوں گھیریا ہویا. آج کوئی بندہ سامنے کھڑا نہیں ہو سکدا. اللہ دے سونے محبوب اپنی ڈاچی تے سوار نے تے بڑے بڑے سردار بڑیاں بڑیاں ٹھٹھا والے بڑیاں بڑیاں شملیاں تے پگڑیاں والے اللہ دے سونے محبوب دے سامنے کٹھے ہو رہے نے. اللہ دے سونے محبوب صلی اللہ علیہ وسلم دیاں اکھاں وچ آنسو آ رہے نے. صحابہ کرام پریشان ہو گئے کہن لگے سونے اج بھی اکھاں وچ آنسو نے. اللہ دے سونے نبی فرماندے نے اے تے تشکر دے آنسو نے. مکے چوں نکلیا ساں تے ایک ساتھی میرے نال جان بچا کے گیا ساں. اج اللہ دیاں رحمتاں دے نال 10,000 بندہ میرے نال آیا. سبحان اللہ
قریشی سردار بڑے بڑے کھڑے اللہ دے سونے نبی نے فرمایا قریشیو مینو جان دیو کہ نہیں جان دے مینو پہچان دیو کہ نہیں پہچان دے کہن لگے انت کریم ابنو کریم سونے آسان تینو پہچان لے آئے سخی باپ دا سخی بیٹا عزتاں والے باپ دا عزتاں والا بیٹا اللہ دے سونے نبی نے فرمایا مکے واسیو توسی اپنے جرمانو اپنے ظلمان دی لسٹ تے نظر مارو اپنے جرائم تے نظر مارو اس تو بعد فیصلہ کرو تو انو میں سزا کی دیا سارے قریشی بندے تے بڑے سے آنے تے بڑی اکل والے سن کہن لگے سونیا اے سارے ہی تیرے اپنے نے کوئی چاچے دا پترے کوئی مامے دا پترے کوئی پھپی دا پترے سونیا اے سارے ہی تیرے اپنے نے اسی امید کرانگے جویں جناب یوسف نے اپنے براواں نال سلوک کیتا ہے سونیا سانو امیدانے تسی بھی ساڈے نال ایویں سلوک کرو گے بڑی دور جا گل سٹی ہن یوسف علیہ السلام نال کوئی بہت ہی جرم ظلم ہوئے ہونے نے بڑیاں زیادتیاں ہوئیاں ہونگیاں جنہیں مثالاں دیتیاں جا رہی ہیں پھر جو میں یوسف نے انہیں ظلمہ تو بعد معاف کر دیتا اسی بھی ہوئی امید رکھنے ہیں آخا ذرا قرآن دیکھو پوچھئے جناب یوسف دے نال کی ہویا اللہ دا پیغمبر جناب یعقوب اللہ نے بیٹے عطا فرمائے 12 بیٹے میرے اللہ نے اپنے سنے یعقوب نو عطا فرمائے میرے ساتھی ہے میرے رب دیاں مرضیاں نے بیٹے دے وے یا بیٹیاں دے وے رڑ میں دے وے نہ دے وے دے کے بھی واپس لے لوے اے میرے رب دے اختیارات وچنے اے میرے رب دیاں مرضیاں نے کسے بندے دے اختیار وچ نہیں پر اس مقام تے جدوں سنے یعقوب دے بیٹیاں دی گل سنن لگ گائیں اللہ نے جناب یعقوب نو پتران دی فوج عطا کر دتی سارے ساتھی رل کے دعا کرو جنہ ماں پیان دے کر نرینہ اولاد کوئی نہیں اے عرشان والے ربا اپنی رحمتان دے نالو نا ماں پیانو نرینہ اولاد عطا کر دے کیونکہ پتر بیڑے دا شنگار ہندے نے پتر ماپیاں دا سہارا ہندے نے بیٹے بیٹیاں دے منہ ولوے کے ماپیاں دے چہرے تے رونقاں آ جاندیاں نے بیٹا جم دئی پگ بن ہندا ہے بیٹا جم دئی جوان گبرو پتر ملوم ہندا میرے ساتھیاں کئیاں گھراں دے اندر بیٹیاں ہی نے او نمانیاں پہناں بھی ترسدیاں پئیاں نے اللہ سانو ویر دے دے وے اے عرشاں والیا ربا تیرے خزانیاں وچ کوئی کمی نہیں جو میں تو اپنے زکریہ نو بڑھے وارے بیٹا عطا کر دیتا ہے اللہ انہا ماں پیانو نرینہ اولاد عطا فرما دے جنہا ماں پیان دے گو نرینہ اولاد کوئی نہیں یا اللہ جو میں زینب بنت یعقوب نو 12 ویر عطا فرمائے نہیں یا اللہ جنہا پینا دے ویر کوئی نہیں میرے اللہ انہا پینا نو ویر عطا فرما دے میرے ساتھی اولاد اللہ وحد اولا شریک نے دنیا دا بہت بڑا انعام بنا دیتا جس گارے اولاد نہ کوئی اوتھے کھان نو آن دیواراں پھر میں 10 مربے دا مالک ہوئے اثر ویڑے میاں بھی بیلے ہو کے بیجن دیں نہ کسی نے باروں ہونا نہ کسی دا انتظار نہ کسی نو آواز نہ کسی نو صدنا دو میں جی بیٹھے نے اولاد ہے نہیں کار پریا پیا رب دیاں نعمتاں دے نال لیکن سب کچھ اجڑیا پجڑیا لگدا اولاد کوئی نہیں ہے گی جس گھر اولاد نہ کوئی اوتھے کھان نو آن دیواراں لکھ سمان خوشی دائیوے تے نہیں پتران باج بہاراں اوے دے کے جان خریدن لوکی اوے دے کے جان خریدن لوکی تے جے وک دے ہون بزاراں آزم رب بنا کوئی سندہ نہیں تے پاویں کریے جتن ہزاراں میرے اللہ جنہ دے کر اولاد کوئی نہیں اپنی رحمتنا نیک اولاد عطا فرما دے جناب یعقوب نو اللہ نے 12 بیٹے عطا فرمائے بے چھوٹے بیٹے دن آئے جناب یوسف جناب یوسف دے بنیامین ایک ماں وچونے یہودہ روئیل شماؤن اے پائی ایک ماں وچونے انہ دیاں دو کنیزہ نے دو انہ وچو اللہ نے عطا فرما دتے نے اللہ وحد اولا شریک نے رحمتہ کر دتیاں جناب یعقوب نو 12 بیٹے عطا فرمائے
ਤੇ ਜਨਾਬ ਯੂਸਫ ਰਾਤ ਨੂੰ ਖਾਬ ਵੇਖਦੇ ਨੇ, 10 ਸਾਲਾਂ ਦਾ, 11 ਸਾਲਾਂ ਦਾ, 12 ਸਾਲਾਂ ਦਾ ਬੱਚਾ ਹੈ। ਸੁਬਾਹ ਉੱਠ ਕੇ ਆਪਣੇ ਬਾਪ ਨੂੰ ਦੱਸਦਾ ਹੈ, ਮੈਂ ਅੱਬਾ ਜੀ ਇੰਨੀ ਰਹੀ ਤੂੰ ਆਹਦਾ ਆਸ਼ਰਾ ਕਉ ਕਬਉ ਅਸ਼ਮਸਾ ਵਲ ਕਮਰਾ ਰਾਈ ਤੋ ਹੋਮਲੀ ਸਾਜਦੀਨ। ਅੱਬਾ ਜੀ ਮੈਂ ਰਾਤੀ ਸੁਪਨੇ ਵਿੱਚ ਵੇਖਿਆ ਹੈ 11 ਸਿਤਾਰੇ, 1 ਚੰਨ ਤੇ ਸੂਰਜ, ਇਹ ਮੈਨੂੰ ਸਜਦਾ ਪੈ ਕਰਦੇ ਨੇ। ਨਬੀ ਦੀ ਨਿਗਾਹ ਬੜੀ ਦੂਰ ਤੱਕ ਜਾਂਦੀ। ਸੋਹਣੇ ਨਬੀ ਨੇ ਕਿਹਾ, ਪੁੱਤਰੇ ਖਾਬ ਨਾ ਆਪਣੇ ਭਰਾਵਾਂ ਨੂੰ ਦੱਸ ਬੈਠੀ, ਸ਼ੈਤਾਨ ਪੱਟੀ ਨਾ ਪੜਾ ਦੇਵੇ, ਦੱਸ ਨਾ ਦੇਵੀ। ਲੇਕਿਨ ਗੱਲ ਲੁਕਦੀ ਨਹੀਂ, ਗੱਲ ਉੱਡਦੀ ਉੱਡਦੀ ਭਰਾਵਾਂ ਤੱਕ ਵੀ ਪਹੁੰਚ ਗਈ ਤੇ ਜਨਾਬ ਯੂਸਫ ਦੇ ਨਾਲ ਬਾਪ ਦੀਆਂ ਮੁਹੱਬਤਾਂ ਦੇ ਰੰਗ ਵੀ ਬਦਲ ਗਏ। ਅੱਲਾ ਦਾ ਪੈਗੰਬਰ ਸਮਝਦਾ ਹੈ ਕਿ ਇਹ ਮੇਰਾ ਬੇਟਾ ਰੱਬ ਦਾ ਨਬੀ ਬਣਨ ਵਾਲਾ, ਹੁਣ ਜ਼ਿਆਦਾ ਪਿਆਰ ਤੇ ਮੁਹੱਬਤ ਆਉਣ ਲੱਗ ਗਈ। ਤੇ ਦੂਸਰੇ ਭਰਾ ਕਹਿਣ ਲੱਗੇ, ਯਾਰ ਸਮਝ ਨਹੀਂ ਆਉਂਦੀ, ਸਾਡਾ ਭਰਾ ਯੂਸਫ ਦੇ ਦਾ ਭਾਈ ਬਿਨਿਆਮੀਨ, ਇਹਦੇ ਨਾਲ ਅੱਬਾ ਜੀ ਬੜੇ ਪਿਆਰ ਕਰਦੇ ਨੇ, ਕਿਉਂ ਨਾ ਅਸੀਂ ਯੂਸਫ ਨੂੰ ਬਾਪ ਦੀਆਂ ਅੱਖਾਂ ਤੋਂ ਦੂਰ ਕਰ ਦਈਏ, ਯੂਸਫ ਨੂੰ ਕਤਲ ਕਰ ਦਈਏ, ਉਸ ਤੋਂ ਬਾਅਦ ਅੱਲਾ ਅੱਗੇ ਤੌਬਾ ਵੀ ਕਰ ਲਾਂਗੇ, ਛੇ ਬਾਅਦ ਤੌਬਾ ਕਰ ਲਾਂਗੇ। ਸੁਬਾਹ ਸਲਾਹ ਕਰਕੇ ਆ ਗਿਆ, ਉਹ ਕਹਿਣ ਲੱਗੇ, ਅੱਬਾ ਜੀ ਅਰਸਿਲੋ ਮਾਨਾ ਗਦਈ ਅਰ ਤਾਂ ਵਾਇਨਾ ਲਹੂ ਲਹਾਫਿਜ਼ੂਨ। ਇਹ ਅੱਬਾ ਜੀ ਯੂਸਫ ਨੂੰ ਕੱਲ ਸਾਡੇ ਨਾਲ ਘੱਲਿਆ ਜੇ, ਸਾਰਾ ਦਿਨ ਖੇਡੇਗਾ, ਨੱਸੇਗਾ, ਭੱਜੇਗਾ, ਬੱਚੇ ਦਾ ਦਿਲ ਲੱਗਿਆ ਰਹੇਗਾ ਤੇ ਇਹਦੀ ਅਸੀਂ ਹਿਫਾਜ਼ਤ ਵੀ ਕਰਾਂਗੇ। ਤੇ ਜਨਾਬ ਯਾਕੂਬ ਰਮਨੇ ਇੰਨੀ ਲਾਇਆ ਹਜ਼ੋਨੋ ਨੀ, ਇਹ ਮੇਰੀ ਔਲਾਦ, ਮੇਰੇ ਦਿਲ ਨੂੰ ਇਹ ਗਮ ਪਿਆ ਲੱਗਾ ਖੜਾ ਹੈ, ਤੁਸੀਂ ਯੂਸਫ ਨੂੰ ਲੈ ਜਾਓ, ਕਿਤੇ ਇਹ ਨਾ ਹੋਵੇ ਤੁਸੀਂ ਯੂਸਫ ਕੋਲੋਂ ਗਾਫਲ ਹੋ ਜਾਓ, ਮੇਰੇ ਯੂਸਫ ਨੂੰ ਬਗਿਆੜ ਕਾ ਜਾਣ। ਕਹਿਣ ਲੱਗੇ, ਅੱਬਾ ਜੀ ਇਨ ਆਕਾ ਲਾਹੁ ਜ਼ੀਬ ਅਨਾਨੋ ਉਸਵਾ ਇੰਨਾ ਇਜ਼ਲਾ ਖਾਸਰੂਨ। ਜੇ ਸਾਡੇ ਆਉਂਦਿਆਂ ਬਗਿਆੜ ਖਾ ਗਏ, ਅੱਬਾ ਜੀ ਫਿਰ ਸਾਡੀ ਤੇ ਜ਼ਿੰਦਗੀ ਕੋਈ ਨਾ ਹੋਈ। ਬਾਪ ਮੰਨਦਾ ਨਹੀਂ ਪਿਆ, ਔਲਾਦ ਤਰਲੇ ਲੈ ਰਹੀ, ਅੱਬਾ ਜੀ ਯੂਸਫ ਨੂੰ ਨਾਲ ਭੇਜੋ। ਤੇ ਜਨਾਬ ਇਹ ਯੂਸਫ ਬੱਚਾ ਹੈ, ਇਹ ਵੀ ਜ਼ਿੱਦ ਕਰਨ ਲੱਗ ਗਿਆ, ਅੱਬਾ ਜੀ ਮੈਂ ਜ਼ਰੂਰ ਜਾਣਾ, ਅੱਬਾ ਜੀ ਮੈਂ ਭਰਾਵਾਂ ਨਾਲ ਜਾਣਾ, ਅੱਬਾ ਜੀ ਮੈਂ ਕੱਲ੍ਹ ਖੇਡਣ ਜਾਣਾ। ਜਦੋਂ ਬੇਟਾ ਜ਼ਿੱਦ ਕਰਨ ਲੱਗ ਗਿਆ, ਮੇਰੇ ਸਾਥੀਓ, ਬਾਜ਼ ਔਕਾਤ ਮਾਪੇ ਆਪਣੇ ਔਲਾਦ ਦੀ ਜ਼ਿੱਦ ਦੀ ਵਜ੍ਹਾ ਤੋਂ ਜਿਹੜੀਆਂ ਗੱਲਾਂ ਨੂੰ ਦਿਲ ਨਹੀਂ ਮੰਨਦਾ ਉਹ ਵੀ ਕਰਨੀਆਂ ਪੈ ਜਾਂਦੀਆਂ ਨੇ। ਜਨਾਬ ਯਾਕੂਬ ਨੇ ਯੂਸਫ ਨੂੰ ਨਹਿਲਵਾਇਆ, ਰੇਸ਼ਮੀ ਲਿਬਾਸ ਪਹਿਨਵਾਇਆ, ਖੁਸ਼ਬੂਆਂ ਲਗਾ ਕੇ ਕੰਗੀ ਕਰਕੇ। ਕਹਿਣ ਲੱਗੇ, ਯੂਸਫ ਪੁੱਤਰ ਇੱਕ ਵਾਰੀ ਸੀਨੇ ਨਾਲ ਲੱਗ ਜਾ, ਪਤਾ ਨਹੀਂ ਮੁਲਾਕਾਤ ਦੁਬਾਰਾ ਹੁੰਦੀ ਕਿ ਨਹੀਂ ਹੁੰਦੀ। ਘੁੱਟ ਕੇ ਸੀਨੇ ਨਾਲ ਲਾਇਆ, ਪੇਸ਼ਾਨੀਆਂ ਚੁੰਮਦੇ ਪਏ ਨੇ ਤੇ ਆਪਣੇ ਪੁੱਤਰਾਂ ਦੇ ਸਪੁਰਦ ਕਰ ਦਿੱਤਾ ਹੈ। ਜਨਾਬ ਯਹੂਦਿਆਂ ਨੇ ਕੰਧਿਆਂ ਤੇ ਉਠਾ ਲਿਆ, ਚੰਦ ਕਦਮ ਚੱਲੇ ਸ਼ਮਾਉਨ ਨੇ ਪਕੜ ਲਿਆ, ਅੱਗੇ ਚੰਦ ਕਦਮ ਟੁਰੇ ਰੋਹੀਲ ਨੇ ਚੁੱਕ ਲਿਆ। ਕਦੇ ਦਾਨ ਚੁੱਕਦਾ ਪਿਆ, ਕਦੇ ਤਫਤਾਨ ਚੁੱਕਦਾ ਪਿਆ ਹੈ, ਇੱਕ ਦੂਏ ਨਾਲੋਂ ਵੱਧ ਵੱਧ ਕੇ ਮੁਹੱਬਤ ਦਾ, ਪਿਆਰ ਦਾ ਇਜ਼ਹਾਰ ਪੈ ਕਰਦੇ ਨੇ। ਜਦੋਂ ਜਨਾਬ ਯਾਕੂਬ ਅੱਖਾਂ ਤੋਂ ਓਝਲ ਹੋ ਗਏ, ਜਨਾਬ ਯੂਸਫ ਨੂੰ ਪਟਕਾ ਕੇ ਜ਼ਮੀਨ ਉੱਤੇ ਮਾਰਿਆ। ਜਨਾਬ ਯਾਕੂਬ ਅਲੈਹਿਸ ਸਲਾਮ ਨੇ ਜਿਹੜਾ ਖਾਣਾ ਨਾਲ ਖਾਣ ਵਾਸਤੇ ਦਿੱਤਾ ਉਹ ਕੁੱਤਿਆਂ ਨੂੰ ਪਾ ਦਿੱਤਾ, ਪਾਣੀ ਦੀ ਬੋਤਲ ਰੋੜ ਦਿੱਤੀ। ਜਨਾਬ ਯੂਸਫ ਨੇ ਯਹੂਦਾ ਵੱਲ ਵੇਖਿਆ, ਉਧਰੋਂ ਪਰਤ ਕੇ ਸ਼ਮਾਉਨ ਵੱਲ ਵੇਖਿਆ, ਜਿਨ੍ਹਾਂ ਅੱਖਾਂ ਵਿੱਚ ਮੁਹੱਬਤਾਂ ਦੇ ਦਰਿਆ ਮੌਜੂਦ ਸਨ, ਹੁਣ ਉਹਨਾਂ ਅੱਖਾਂ ਦੇ ਅੰਦਰ ਦੁਸ਼ਮਣੀ ਦੀ ਅੱਗ ਪਈ ਬਲਦੀ। ਜਨਾਬ ਯੂਸਫ ਦੌੜ ਕੇ ਸ਼ਮਾਉਨ ਕੋਲ ਗਏ, ਸ਼ਮਾਉਨ ਨੇ ਥੱਪੜ ਮਾਰ ਦਿੱਤਾ, ਉਧਰੋਂ ਜਾਨ ਛੁਡਾ ਕੇ ਰੋਹੀਲ ਕੋਲ ਦੌੜੇ, ਰੋਹੀਲ ਨੇ ਤਲਵਾਰ ਕੱਢ ਲਈ, ਇਧਰੋਂ ਨੱਸਿਆ ਜਨਾਬ ਯਹੂਦਾ ਵੱਲ, ਯਹੂਦੇ ਨੇ ਥੱਪੜ ਮਾਰ ਦਿੱਤਾ। ਜਿਹੜੇ ਪਾਸੇ ਵੇਂਦਾ ਪਿਆ ਏ, ਭਰਾ ਤੇ ਕਾਤਲ ਬਣੇ ਖੜੇ ਨੇ। ਅਚਾਨਕ ਜਨਾਬ ਯੂਸਫ ਦੇ ਚਿਹਰੇ ਤੇ ਮੁਸਕਰਾਹਟ ਆ ਗਈ, ਜਨਾਬ ਯੂਸਫ ਤਬੱਸਮ ਫਰਮਾਉਣ ਲੱਗ ਗਏ। ਜਨਾਬ ਯਹੂਦਾ ਬੜੇ ਹੈਰਾਨ ਹੋਏ, ਅਸੀਂ ਇਹਦੇ ਵੀਰ, ਇਹਦੇ ਲਹੂ ਦੇ ਪਿਆਸੇ, ਇਹਦੀ ਜਾਨ ਦੇ ਵੈਰੀ ਬਣ ਗਏ, ਇਹ ਇਸ ਟਾਈਮ ਮੁਸਕਰਾ ਰਿਹਾ ਏ। ਪੁੱਛਦਾ, ਯੂਸਫ ਤੈਨੂੰ ਹਾਸਾ ਕਿਉਂ ਆਇਆ? ਇਹ ਤੇ ਹਾਸੇ ਦਾ ਟਾਈਮ ਨਹੀਂ, ਇਸ ਵੇਲੇ ਤੇ ਬੰਦਿਆਂ ਦੇ ਤੋਤੇ ਉੱਡ ਜਾਂਦੇ ਨੇ, ਚਿਹਰੇ ਤੇ ਹਵਾਈਆਂ ਉੱਡਦੀਆਂ ਨੇ, ਚੀਖਾਂ ਨਿਕਲਦੀਆਂ
ਜਾਣ। ਤੂੰ ਮੁਸਕਰਾ ਰਿਹਾ ਗੱਲ ਕੀ? ਜਨਾਬ ਇਹ ਯੂਸਫ ਕਹਿਣ ਲੱਗੇ, ਮੇਰੇ ਭਾਈ ਯਹੂਦਾ ਇਹ ਗੱਲ ਤੁਹਾਡੇ ਦੱਸਣ ਵਾਲੀ ਨਹੀਂ, ਇਸ ਗੱਲ ਨੂੰ ਮੈਂ ਜਾਣਨਾ, ਜਿਹਦੇ ਨਾਲ ਵਰਤਦੀਆਂ ਪਈਆਂ ਨੇ ਯਾਰਸ਼ਾਂ ਵਾਲਾ ਰੱਬ ਜਾਣਦਾ ਹੈ। ਜਨਾਬ ਇਹ ਯਹੂਦਾ ਕਹਿਣ ਲੱਗੇ, ਯੂਸਫ ਸਾਰੀ ਜ਼ਿੰਦਗੀ ਪਛਤਾਵਾ ਰਹੇਗਾ, ਦੱਸ ਤੇ ਸਹੀ ਇਹਨਾਂ ਔਖੀਆਂ ਘੜੀਆਂ ਦੇ ਅੰਦਰ ਹਾਸਾ ਕਿਉਂ ਆਇਆ। ਜਨਾਬ ਇਹ ਯੂਸਫ ਕਹਿਣ ਲੱਗਿਆ, ਸੁਣ ਵੇਖ ਤੁਹਾਡਾ ਜ਼ੋਰ ਜਵਾਨੀ ਤੇ ਦਿਲ ਵਿੱਚ ਕੀਤਾ ਮਾਣਾ, ਸ਼ੇਰ ਬਹਾਦਰ ਮੇਰੇ ਭਾਈ। ਮਾਸ਼ਾਅੱਲਾ ਜੀ, ਆਇਆਂ ਦੇ ਮੌਲਾ ਅਫਜ਼ਲ ਤਰੀਕ ਸਾਹਿਬ ਮਾਸ਼ਾਅੱਲਾ, ਅਬਦੁੱਲਾ ਅਫਜ਼ਲ ਸਾਹਿਬ ਵੀ ਮਾਸ਼ਾਅੱਲਾ। ਵੇਖ ਤੁਹਾਡਾ ਜ਼ੋਰ ਜਵਾਨੀ, ਤਵੱਜੋ ਕਰੀ ਨਾਲੇ ਤੇਰਾ ਅਕੀਦਾ ਸਹੀ ਹੋ ਜਾਏ। ਵੇਖ ਤੁਹਾਡਾ ਜ਼ੋਰ ਜਵਾਨੀ ਤੇ ਦਿਲ ਵਿੱਚ ਕੀਤਾ ਮਾਣਾ, ਓ ਸ਼ੇਰ ਬਹਾਦਰ ਮੇਰੇ ਭਾਈ ਤੇ ਮੈਂ ਕਿਸ ਥੀ ਗਮ ਖਾਣਾ, ਕਿਸ ਨੂੰ ਤਾਕਤ ਦੁਸ਼ਮਣ ਬਣ ਕਰ ਤੇ ਮੈਂ ਵੱਲ ਕਦਮ ਉਠਾਵੇ, ਪਕੜ ਪਹਾੜ ਉਹ ਖੇਡਣ ਜ਼ੋਰੋਂ ਤੇ ਕੌਣ ਬਰਾਬਰ ਆਵੇ। ਉਸ ਦਿਨ ਅਕਲ ਨਾ ਦਿੱਤੀ ਯਾਰੀ ਤੇ ਭੁੱਲ ਗਿਆ ਤਦਬੀਰੋਂ, ਅੱਜ ਪਛਾਤਾ ਹੋਏ ਇੱਜ਼ਤ ਮਿਲਦੀ ਖਾਲਕ ਦੀ ਤਕਦੀਰੋਂ। ਉਸ ਦਿਨ ਤੁਹਾਡੀ ਜਵਾਨੀਆਂ ਤੇ ਮਾਣ ਰੱਖ ਲੈ, ਮੇਰੇ ਸਾਥੀਆਂ ਭਰਾਵਾਂ ਨਾਲ, ਦੌਲਤਾਂ ਨਾਲ, ਹਕੂਮਤਾਂ ਨਾਲ, ਜਿਤਨੀ ਦੇਰ ਤੱਕ ਮੇਰਾ ਰੱਬ ਇੱਜ਼ਤਾਂ ਨਾ ਦੇਵੇ ਉਨੀ ਦੇਰ ਤੱਕ ਦੁਨੀਆਂ ਦੀ ਕੋਈ ਤਾਕਤ ਇੱਜ਼ਤਾਂ ਨਹੀਂ ਦੇ ਸਕਦੀ। ਜਿਤਨੀ ਦੇਰ ਤੱਕ ਅਰਸ਼ਾਂ ਵਾਲਾ ਰੱਬ ਇੱਜ਼ਤਾਂ ਨਾ ਦੇਵੇ, ਨਾ ਬਰਾਦਰੀ ਇੱਜ਼ਤਾਂ ਦੇ ਸਕਦੀ, ਨਾ ਭਰਾ ਇੱਜ਼ਤਾਂ ਦੇ ਸਕਦੇ, ਨਾ ਦੌਲਤਾਂ ਇੱਜ਼ਤਾਂ ਦੇ ਸਕਦੀਆਂ। ਕੁਲ ਇਲਾਹੁਮਾ ਮਾਲਿਕ ਅਲ ਮੁਲਕੀ ਤੂਤਿਲ ਮੁਲਕ ਮਨ ਤਸ਼ਾ ਵਾ ਤਨਜ਼ੀਉਲ ਮੁਲਕ ਮਿਮਨ ਤਸ਼ਾ ਵਾ ਤੁਇਜ਼ੁ ਮਨ ਤਸ਼ਾ ਵਾ ਤੁਜ਼ਿਲੁ ਮਨ ਤਸ਼ਾ ਬਿਯਦਿਕ ਅਲ ਖੈਰ ਇਨਕ ਆਲਾ ਕੁੱਲ ਸ਼ਈਅਨ ਕਦੀਰ। ਜਨਾਬ ਯਹੂਦੇ ਦੇ ਦਿਲ ਵਿੱਚ ਤਰਸ ਆ ਗਿਆ, ਬੈਂਚ ਬੁੱਕਲ ਵਿੱਚ ਲੈ ਲਿਆ, ਜਨਾਬ ਇਹ ਸ਼ਮਾ ਉਹਨੇ ਕੱਛ ਵਿੱਚੋਂ ਕੱਢ ਲਿਆ, ਨਾਲੇ ਥੱਪੜ ਪਿਆ ਮਾਰਦਾ ਹੈ, ਨਾਲੇ ਕਹਿੰਦੇ ਨੂੰ ਕਤਲ ਕਰ ਦੋ। ਉਕਤਲੂ ਯੂਸਫ ਅਬਿਤਰਾਹੂ ਅਰਜ਼ੈਂ ਯਖਲੁ ਲਕੁਮ ਵਜੋ ਅਬੀਕੁਮ ਵਤਕੂਨੂ ਮਿਮ ਬਾਦਹੀ ਕੌਮਨ ਸਾਲਹੀਨ। ਕਾਲਾ ਕਾਇਲੁਮ ਮਿਨਹੁਮ ਲਾ ਤਕਤਲੂ, ਇਕ ਆਖਣ ਲਗਾ ਕਤਲ ਨਾ ਕਰੋ। ਵਾਲਕੂ ਫੀ ਗਿਆਬਤਿਲ ਜੁਬ, ਇਹਨੂੰ ਇਸ ਡੂੰਘੇ ਖੂਹ ਵਿੱਚ ਸੁੱਟ ਦਿਓ। ਯਲ ਤਕੀ ਤੂੰ ਬਾਜ਼ ਸਯਾਰਾ, ਕੋਈ ਨਾ ਕੋਈ ਕਾਫਲਾ ਆਪੇ ਹੀ ਕੱਢ ਕੇ ਲੈ ਜਾਏਗਾ। ਜਨਾਬ ਯੂਸਫ ਦੀਆਂ ਚੀਖਾਂ ਨਿਕਲ ਗਈਆਂ, ਕਹਿਣ ਲੱਗੇ ਉਹ ਭਾਈ ਮੈਨੂੰ ਖੂਹ ਵਿੱਚ ਨਾ ਸੁੱਟਿਆ ਜੇ, ਪਤਾ ਨਹੀਂ ਮੈਨੂੰ ਮੌਤ ਕਿਵੇਂ ਆਏਗੀ, ਪਤਾ ਨਹੀਂ ਕਿਵੇਂ ਤੜਫਦਾ ਗੋਤੇ ਖਾਂਦਾ ਮਰਾਂਗਾ। ਉਹ ਤਲਵਾਰ ਮਾਰ ਕੇ ਮੇਰੀ ਗਰਦਨ ਉਤਾਰਦਾ, ਮੈਨੂੰ ਕੋਈ ਤਕਲੀਫ ਤੇ ਨਹੀਂ ਹੋਏਗੀ, ਪਰ ਆ ਕਹਿਣ ਲੱਗੇ ਹੁਣ ਤੈਨੂੰ ਸਿੱਟਣਾ ਹੀ ਖੂਹ ਦੇ ਅੰਦਰ ਏ, ਤੈਨੂੰ ਤੜਪਾਉਣਾ ਤੇ ਸਾਡਾ ਮਕਸਦ ਹੈ। ਤੂੰ ਆਂਦਾ ਸੀ ਮੈਨੂੰ 11 ਸਿਤਾਰੇ ਸਜਦਾ ਪੈ ਕਰ ਦੇਣ, ਅੱਜ ਤੇਰੀ ਇਹ ਚੁਦਰਾ ਖਤਮ ਕਰਨੀ। ਲੈ ਗਿਆ ਖੂਹ ਦੇ ਉੱਤੇ, ਜਨਾਬ ਯੂਸਫ ਦਾ ਕੁਰਤਾ ਉਤਾਰ ਲਿਆ ਏ, ਕਮਰ ਦੇ ਨਾਲ ਰੱਸਾ ਬੰਨ ਲਿਆ ਏ, ਜਿਵੇਂ ਢੋਲ ਖੂਹੇ ਸੁੱਟੀ ਦਾ ਏ, ਤੇ ਖੂਹ ਦਾ ਪਾਣੀ ਇੰਨਾ ਡੂੰਘਾ ਪਾਣੀ, ਇੰਜ ਬੰਦਾ ਨਜ਼ਰ ਮਾਰਦਾ ਤੇ ਪਾਣੀ ਨਜ਼ਰ ਨਹੀਂ ਆਉਂਦਾ। ਜਨਾਬ ਯੂਸਫ ਨੂੰ ਖੂਹ ਵਿੱਚ ਲਮਕਾ ਲਿਆ, ਜਨਾਬ ਯਹੂਦਾ ਨਾਲੇ ਰੋਂਦਾ ਪਿਆ ਤੇ ਨਾਲੇ ਰੱਸਾ ਛੱਡਦਾ ਪਿਆ ਏ। ਸ਼ਮਾ ਹੁਣ ਦੌੜ ਕੇ ਆਇਆ, ਕਹਿਣ ਲੱਗਿਆ ਹੁਣ ਤੈਨੂੰ ਬੜੀਆਂ ਮੁਹੱਬਤ ਆਉਣ ਲੱਗ ਗਈਆਂ ਨੇ, ਤਲਵਾਰ ਮਾਰੀ ਤੇ ਰੱਸਾ ਕੱਟ ਦਿੱਤਾ ਏ। ਅੱਲਾ ਨੇ ਫਰਮਾਇਆ ਜਬਰੀਲ ਜਲਦੀ ਪਹੁੰਚ, ਜਲਦੀ ਪਹੁੰਚ, ਮੇਰਾ ਯੂਸਫ ਪਾਣੀ ਤੱਕ ਨਾ ਚਲਾ ਜਾਏ। ਚੌਥੇ ਅਸਮਾਨ ਤੋਂ ਜਬਰੀਲ ਅਮੀਨ ਉਡਾਰੀਆਂ ਮਾਰਦੇ ਨੇ, ਜਨਾਬ ਯੂਸਫ ਨੂੰ ਪਾਣੀ ਤੇ ਜਾਣ ਤੋਂ ਪਹਿਲਾਂ ਆਪਣੇ ਪਰਾਂ ਤੇ ਸੰਭਾਲ ਲੈਂਦੇ। 10 ਸਾਲਾਂ ਦਾ, 11 ਸਾਲਾਂ ਦਾ ਬੱਚਾ ਪਹਿਲੀ ਵਹੀ ਆ ਰਹੀ। ਅੱਲਾ ਫਰਮਾਨੇ ਵਾ ਆਉ ਹੈ ਨਾ ਇਲਈ ਲਤੁ ਨਬੀ ਅੰਨਹੁਮ ਬੇ ਅਮਰੇ ਮਹਾਜ਼ਾ ਵਾ ਹੁਮ ਲਾ ਯਸ਼ੋਰੂਨ।
यूसुफ घबरा ना जावी, ए तेनू खूह विच सुट के नहीं जा रहे, बल्कि अपने अतीत नू मिस्र दे तख्त ते बहार के जा रहे ने। वक्त आउण वाला है भुल जाणगे, इन्हां नू गल्लां याद नहीं होणियां, ते तू इन्हां नू याद कराएगा। लतुनबे अन्नाहुम बे अमरहिम हादा, ये सारी कहानी तू आप इन्हां नू दसेंगा। औलादे पैगंबर वापस चले गई, जनाब याकूब उस रस्ते ते बैठे जिते अपने पुत्र नूं टोरिया है, हले तक मेरा बेटा आया नहीं। अगे असर वेले औलाद वापस आ जांदी, अज असर दा भी टाइम गया, सूरज डुबदा जा रहा है, जर्दियां बरत गईयां ने। ते जनाब याकूब दे दिलो दिमाग दे अजीबो गरीब ख्याल आउण लग गए, पता नहीं मेरे यूसुफ नूं बघियाड़ा ने हमला ना कर दिता होवे। अगे ते इन्नी कदे देर नहीं लाई, अज इन्ने लेट क्यों हो गए ने, कोई हादसा ना पेश आ गया होवे। प्यो दी बैठे रस्ते उत्ते, ते शाम ने माशा पईयां, गम दे नाल याकूब नबी नूं ते बहुत दलीलां गईयां। खड़ा उड़ीके ते उठ उठ वेखे, ओ शाला खैरी आमन, जिस दी तांग यकूब नबी नू, ओ उस नू छोड़ी जावन। सूरज डुब गया है, अंधेरा वधदा पिया, रब दा पैगंबर मत्थे ते हाथ रख रख के अंधेरे दे अंदर दूर तक वेखण दी कोशिश करदा, रस्ते खाली ने, कोई आ नहीं रहा। अचानक कन्ना दे अंदर रोण दी आवाज आई, अल्लाह दा कुरान दसदा, वजाऊ अबाहुम इशा अबकून, इशा दे टाइम रोंदे होया है। जदों रोण दी आवाजा कन्न विच पईयां, रब दा पैगंबर घबरा गया, ये ते इधरों ही आ रही आवाजा, जिधर मेरे पुत्र गए सन। रब दा पैगंबर इंज कन्न ला के सुनन लग गया, कहन लगा आते मेरे पुत्र शमाऊन दी आवाज लगती है, आते मेरा पुत्र यहूदा लगता है। जदों पुत्रां दी आवाज पहचान ली, अल्लाह दे पैगंबर दे दिल दे अंदर बड़े तफक्कुरात पैदा हो गए। अल्लाह खैर करे, जदों करीब आए रब दा पैगंबर, वेंदा अंधेरे दे अंदर दस साए नजर आ रहे ने, ते यारवां साया नजर नहीं आ रहा है। वेख्या शायद किसी के मोढ़ियां ते होवे, मोढ़े सारियां दे खाली, किसी के हाथ उंगली नाल लगा होवे, सारियां दियां उंगलियां हाथ भी खाली। जनाब याकूब दूरों आवाज मनो, पुत्र की गल होई? औलाद पैगंबर कहन लगी, वजाऊ अबाहुम इशाई अबकून, रात वेले इशा दे टाइम रोंदे होया है। जनाब याकूब आवाज आमा, पुत्र गल की बनी, क्यों रोंदे पए हो? कहन लगे, अब्बा जी की दसीए, नस्ता बिकू अतरकना यूसुफ इंदा मता इना फाकला हुज्जीबु वमा अंता बिमुमिन लना वलौ कुन्ना सादिकीन। अब्बा जी सने बड़ा ही जुल्म होया, अब्बा जी बड़ा ही नेर वग गया, पुत्रो होया की? अब्बा जी की दसीए, असी नसन भजन दा मुकाबला ला दिता। यूसुफ नू समान कोल बिठा के गए, जदों परत के आके वेख्या ते यूसुफ नू बघियाड़ खा चुके ने। ए अब्बा जी सदमा इंज दा है, भावें असी सच्चे भी होइए, पर तुसा एतमाद नहीं करना, साडे ते यकीन नहीं करना। वजाऊ अला कमी से ही बेदा मिन कज़िब, जनाब यूसुफ दे कुर्ते नू झूठा खून ला के ले आए, खूह विच ते सुट दिता। हुण ज़हन में ख्याल आया कि अपने बाप नू की जवाब देंगे, बंदा जुर्म कर बैठदा, बाद अंदर बड़ियां सोचां आउंदियां ने, ते शैतान नाल फिर मशरे भी बड़े दंदा। कहन लगा, परेशान हो यार, ते बकरी ज़िबा कर लो, उहदे खून नाल यूसुफ दा कुर्ता भगो लो, जाके कह दे जे अब्बा जी बघियाड़ खा गए। इहोई बहाना लिया अब्बा जी बघियाड़ खा गए, ओए पुत्रो मेरे यूसुफ दी कोई गल, अब्बा जी आ यूसुफ दा साडे कोल कुर्ता है। जनाब याकूब ने कुर्ता फड़िया, ते रब दा पैगंबर गश खा के डिग पिया है। मेरे साथियो, जवान पुत्रां दियां मौतां दियां खबरां मापियां नूं गलियां दा कख बना छड़दियां ने, मापे जिंदा दरगोर हो जांदे ने, बाप बुढ़ड़ा फड़ डंगोरी उठदा, हाय लै चले जनाजा पुत दा, जख्म पुत्रां दे कर दिंदे चूर ने।
اکھیاں دا اے کھچ لیندے نور نے. جناب یعقوب دے غش آ گیا ہے, اولاد پیغمبر حیران پریشان, پانی دے چھٹے مارے پیر چسن لگ گئے, تڑیاں چسیاں, رب دے پیغمبر نوں کچھ ہوش آیا. جناب یوسف دے کرتے نو چمدا پیا, نالے روندا پیا, رب دا نبی کدے اکھاں تے لا رہیا, کدے متھے تے لا رہیا, نالے رو رہیا ہے, تے نال انج پھولنا شروع کر دتا. جدوں کرتا پھولیا جناب یعقوب دی اکھاں چ آنسو خشک ہو گئے تے مسکراہٹ آ گئی. جناب یعقوب دے چہرے تے تبسم آ گیا. اولاد پیغمبر بڑی حیران ہوئی, کہنے لگے ابا جی ساڈے نال تے ایڈے ظلم ہو گئے نے, ساڈے بھرا نوں بگیاڑ کھا گئے تے تسی مسکرا رہے ہو. جناب یعقوب کہنے لگا میرے پترو اس کرتے نے مینوں ساری کہانی دس دتی. بل سولت لکم انفسکم امرا واللہ المستعان علی ما تصفون. پترو میرے اس کرتے نے ساری کہانی دس دتی. یہ جڑی تسی گل دس دیو بھی اے گل نہیں, اے تے تہاڈی بنائی ہوئی گل. ابا جی کرتے تا اج تک بول دے ویکھے نہیں, تھانوں بھی کچھ دسدا سی سنیا نہیں, اس کرتے نے تھانوں کی دس دتا ہے. جناب یعقوب نے پترو تسی کہو بگیاڑا کھادا تے یوسف بدر منیرا, اوے کیویں پیراہن رہا سلامت تے کیوں نہ ہو گیا لیرام. اج تواڈے نالوں ناہر تے ہو گیا بہت نیارا, اوے کرتے دا بے ادب نہ ہویا تے یوسف کھا گیا سارا. چھک چھک بدن یوسف دا جس نے, اوے توڑے بند تمامی, کرتے دا اس کیوں کر جاتا, اوے ادب و شان گرامی. جناب یعقوب گھر نوں ٹر پے, واللہ المستعان علی ما تصفون. میں اللہ کو صبر دی امید کرنا, میں صبر بھی کراں گا, اللہ میری امداد کرے گا. جناب یعقوب گھر وچ آ گئے تے انج لگدا دنیا چ نیر پی گیا ہے. جناب پیغمبر یعقوب واسطے تے دنیا اجڑ گئی, اولاد پیغمبر پریشان ہو گئی. جناب یہودا روز خوہ تے جاندے نے یوسف نال گلاں کر کے آندے نے, انے یوسف اسی تے اپنے ہتھی پیر کھوڑا مار بیٹھے ہاں, اسی ہن تینوں گھر لجا نہیں سکدے. ایک دن جناب یہودا گئے تے یوسف خوہ وچ کوئی نہیں, اندھیرا چھایا ہویا, اگے آندے سن دے یوسف دے حسن دی برکت نال خوہ وچ روشنیاں سن, اج آئے تے خوہ وچ روشنیاں مک گئیاں. یہودا سمجھدا یا تے یوسف فوت ہو گیا ہے یا یوسف نوں کوئی کڈ کے لے گیا. دوڑ کے واپس گھر آیا تے بھراواں نوں دسیا, یار یوسف خوہ وچ کوئی نہیں, ہوئے پتا کرو کتے نہ ہووے کوئی ترس کھا کے خوہ چوں کڈ لے جاوے تے پھر وہ واپس کنان وچ آ جاوے, اسی اپنے ابا جی دے سامنے اٹھے نہ ہو جائیے. اولاد پیغمبر پہنچی, خوہ خالی, آسے پاسے کچھ پیڑا لگیاں ہوئیاں, کچھ کھرے لگے ہوئے. جدوں کھرا چکیا خوہ دے نال ٹبے دے اگلے پاسے قافلہ اتریا ہویا, انہاں نے کھرا چکیا تے اس قافلے چلے گئے. جا کے دبکا ماریا ساڈا ایک غلام نس گیا ہے, ساڈا ایک بردا چوری ہو گیا, تواڈے کول تے نہیں, تساں تے نہیں ویکھیا. اس قافلے دا مالک بڑا سیاڻا, بڑا دانا آدمی ہے, دا نام بھی مالک ہے. کہنے لگا یارو بچہ غلام لگدا تے نہیں, پر اے آندے نے صاحب غلام ہے, چلو میں پوچھ لینا آ بچہ تے نہیں. جناب یوسف نو خیمیاں وچوں نکال کے کہنے لگے یارا سا بچہ خوہ وچوں کڈیا ہے, آ خوہ وچوں کڈیا, جے تسی لے جانا چاہو تے لے جاؤ, جے بیچنا چاہو تے میں لے بھی لواں گا. سیاح بندہ سی ایڈا سونا بچہ, نبی دا چہرہ, اے تے غلام بردا ہو ہی نہیں سکتا, بھی کوئی سازش ہے. کہنے لگا بھائی جی لے جانا تے لے جاؤ, جی بیچنا چاہو تو میں خرید لاں گا. اولاد پیغمبر تے اگے چاندی یار کتے ساڈے مگروں لے جائے. کہنے لگے گل کر, ہے تے بڑا سونا, اساں بیچنا تے نہیں سی پر ہن تیری محنت بڑی, تو خوہ وچوں کڈیا ہے, گل کرے تے کنے پیسے دینے ن. اللہ دا قرآن دسدا وا, شروہ بے سامان بخشن دراہم مادودا وکانو فی من الزاہدین. چند کھوٹے سکے
ਜਦੋਂ ਮਾਲ ਦੀ ਕਦਰ ਨਾ ਹੋਵੇ ਤੇ ਫਿਰ ਏਦਾਂ ਦੇ ਹੀ ਮੁੱਲ ਲੱਗਦੇ ਨੇ ਤੇ ਅਸੀਂ ਕਹਿੰਦੇ ਵੀ ਏਡਾ ਹਸੀਨੋ ਜਮੀਲ ਲਿਖੇ ਆਰਫ ਲੋਕਾਂ ਨੇ ਕਿਤੇ ਯੂਸਫ ਨੇ ਸ਼ੀਸ਼ਾ ਵੇਖਿਆ ਕਹਿੰਦਾ ਯੂਸਫ ਗੁਲਾਮਾਂ ਦੀਆਂ ਮੰਡੀਆਂ ਲੱਗਦੀਆਂ ਨੇ ਲੋਕ ਖਰੀਦਦੇ ਨੇ ਜੇ ਤੂੰ ਮੰਡੀ 'ਚ ਕਿਤੇ ਚਲਾ ਜਾਏ ਤੇਰੇ ਹੁਸਨ ਦਾ ਕੋਈ ਮੁੱਲ ਤਾਰ ਦੇਗਾ ਅੱਜ ਹੁਸਨ ਦਾ ਮੁੱਲ ਲੱਗਾ ਵਾਸ਼ਰਾਉ ਬੇਸਾਮਨਿਮ ਬਖਸਿਨ ਦਰਾਹਿਮ ਮਾਦੂਦਾ ਚੰਦ ਖੋਟੇ ਸਿੱਕੇ ਉਹ ਵੀ ਲੈਣ ਤੇ ਰਾਜ਼ੀ ਨਹੀਂ ਸਨ ਮਾਲਕ ਨੇ ਖੋਟੀਆਂ ਦਿਰਮਾਂ ਦੇ ਪੱਲੇ ਪਾਈਆਂ ਤੇ ਸੁੱਚਾ ਸੋਨਾ ਪਕੜ ਲਿਆ ਭਰਾ ਕਹਿਣ ਲੱਗੇ ਬਰਦਾ ਬੜਾ ਫਰੇਬੀ ਏ ਬੜਾ ਝੂਠਾ ਏ ਚੋਰੀ ਵੀ ਕਰਦਾ ਤੇ ਨਸ ਵੀ ਜਾਂਦਾ ਤਾਂ ਕਿ ਮਾਲਕ ਜ਼ਰਾ ਚੁਕੰਨਾ ਹੋ ਜਾਏ ਤੇ ਮਾਲਕ ਬੜਾ ਸਿਆਣਾ ਬੰਦਾ ਸੀ ਉਹਨੇ ਆਖਿਆ ਹੋਏ ਸੋਨਾ ਕੋਡੀਆਂ ਦੇ ਭਾਅ ਲੱਭ ਗਿਆ ਇਹ ਬੰਦੇ ਹਿੰਮਤਾਂ ਵਾਲੇ ਨੇ ਇਹਨਾਂ ਦੇ ਕੰਨ ਵਿੱਚ ਫੂਕਾ ਨਾ ਮਾਰ ਦੇਵੇ ਰਾਹ ਵਿੱਚੋਂ ਡਾਂਗਾਂ ਨਾਲ ਮੇਰੇ ਕੋਲੋਂ ਖੋ ਨਾ ਲੈਣ ਕਹਿਣ ਲੱਗੇ ਜੀ ਸਾਨੂੰ ਰਸੀਦ ਬਣਾ ਦੇ ਬਈ ਜਨਾਬ ਇਹ ਮਾਲਕ ਕਹਿਣ ਲੱਗੇ ਵੇਚਣ ਵਾਲੇ ਹੋ ਇਸ ਬਰਦੇ ਦੇ ਮਾਲਕੋ ਪੈਸੇ ਤੁਸਾਂ ਲੈ ਲੈ ਮਾਲ ਮੈਂ ਲੈ ਲਿਆ ਇਹਦੀ ਮੈਨੂੰ ਰਸੀਦ ਬਣਾ ਦੋ ਬਹਿਨਾਮਾ ਬਣਾ ਦੋ ਜਨਾਬ ਸ਼ਮਾਉਨ ਕਹਿਣ ਲੱਗੇ ਕਲਮ ਦਵਾਤ ਲੈ ਕੇ ਆ ਮਾਲਕ ਦਾ ਦੌੜ ਕੇ ਗਿਆ ਕਲਮ ਦਵਾਤ ਲੈ ਆ ਵਾਹ ਮੇਰੇ ਅੱਲਾ ਅਜੀਬ ਮੰਜ਼ਰ ਬਣ ਗਿਆ ਜ਼ਮੀਨ ਫੱਟ ਕਿਉਂ ਨਹੀਂ ਗਈ ਅਸਮਾਨ ਟੁਕੜੇ ਕਿਉਂ ਨਹੀਂ ਹੋ ਗਿਆ ਭਰਾ ਭਰਾਵਾਂ ਨੂੰ ਵੇਚ ਕੇ ਤੇ ਉਹਦੀਆਂ ਰਸੀਦਾਂ ਪਹਿਲੇ ਕੇ ਦੇ ਰਹੇ ਨੇ ਭਰਾ ਭਰਾਵਾਂ ਦੇ ਵਪਾਰੀ ਬਣ ਗਏ ਬੈਨਾਮੇ ਲਿਖ ਕੇ ਦੇ ਰਹੇ ਨੇ ਜਨਾਬ ਇਹ ਸ਼ਮਾਉਨ ਲਿਖਦੇ ਪਏ ਨੇ ਮੰਨ ਕੇ ਫਲਾਣਾ ਮੰਨ ਕੇ ਫਲਾਣਾ ਤੇ ਵਲਦ ਯਕੂਬ ਨਬੀ ਉਹ ਯੂਸਫ ਬਰਦਾ ਸਾਡੇ ਕੋਲੋਂ ਤੇ ਮਾਲਕ ਸ਼ਖਸ ਖਰੀਦਾ ਸਨ ਫਲਾਣਾ ਤੇ ਵਕਤ ਫਲਾਣਾ ਉਹ ਇਤਨੀ ਕੀਮਤ ਹੋਈ ਹੁਣ ਇਸ ਬਰਦੇ ਉੱਤੇ ਸਾਡਾ ਉਹ ਦਾਵਾ ਰਿਹਾ ਨਾ ਕੋਈ ਜਨਾਬ ਏ ਸ਼ਮਾਉਨ ਜਨਾਬ ਏ ਯਹੂਦਾ ਸਾਰੇ ਭਰਾ ਮੱਕੇ ਵੱਲ ਆਪਣੇ ਕਿਨਾਨ ਵੱਲ ਟੁਰ ਪਏ ਤੇ ਮਾਲਕ ਨੇ ਕਿਹਾ ਫਟਾਫਟ ਖੈਮੇ ਪੁੱਟ ਲਓ ਜਲਦੀ ਕਰੋ ਜੂ ਛੱਡ ਕੇ ਨਿਕਲ ਚਲੀਏ ਉਹ ਖੈਮੇ ਪੱਟਣ ਲੱਗ ਗਏ ਜਨਾਬ ਏ ਯੂਸਫ ਦੇ ਗਲੇ ਦੇ ਅੰਦਰ ਗੁਲਾਮੀ ਦਾ ਧੌਕ ਪਾ ਦਿੱਤਾ ਏ ਟੁੱਟੇ ਟਾਟ ਦਾ ਕੁਰਤਾ ਪਹਿਨਾ ਦਿੱਤਾ ਪੈਰਾਂ ਜ਼ੰਜੀਰਾਂ ਪਾ ਦਿੱਤੀਆਂ ਨੇ ਕਿਤੇ ਨਸ ਨਾ ਜਾਵੇ ਭੱਜ ਨਾ ਜਾਵੇ ਜਨਾਬ ਏ ਯੂਸਫ ਖੜੇ ਵੇਖਦੇ ਪਏ ਨੇ ਇੱਕ ਵੱਲ ਯੂਸਫ ਵੇਖੇ ਬਾਈਆਂ ਤੇ ਕੰਡ ਵਖਾਲੀ ਜਾਂਦੇ ਇੱਕ ਵੱਲ ਕੂਚ ਕੀਤੇ ਕਾਰਵਾਨਾ ਤੇ ਲੰਬੇ ਸਫ਼ਰ ਜਿਨ੍ਹਾਂ ਦੇ ਜਨਾਬ ਯੂਸਫ ਦੌੜ ਕੇ ਆ ਕਹਿਣਗੇ ਮਾਲਕ ਨੂੰ ਯਾਰ ਮੇਰੇ ਮਾਲਕ ਤੇ ਮੈਨੂੰ ਵੇਚ ਗਏ ਨੇ ਪੈਸੇ ਲੈ ਗਏ ਨੇ ਹੁਣ ਮੈਂ ਉਹਨਾਂ ਨਾਲ ਤੇ ਜਾਣ ਜੋਗਾ ਨਹੀਂ ਅਗਰ ਮੈਨੂੰ ਇਜਾਜ਼ਤ ਦੇਵੇਂ ਮੇਰਾ ਇੱਕ ਛੋਟਾ ਵੀਰ ਏ ਇੱਕ ਮੇਰੀ ਛੋਟੀ ਭੈਣ ਏ ਮੈਂ ਉਹਨਾਂ ਦੇ ਮੁਤਲਕ ਕੋਈ ਪੈਗਾਮ ਦੇ ਲਵਾਂ ਮਾਲਕ ਕਹਿਣ ਲੱਗਾ ਮੈਨੂੰ ਕੋਈ ਇਤਰਾਜ਼ ਨਹੀਂ ਭਾਵੇਂ ਕੋਲ ਜਾ ਕੇ ਪੈਗਾਮ ਦੇ ਲਾ ਜਨਾਬ ਯੂਸਫ ਆਵਾਜ਼ਾਂ ਮਾਰਨ ਲੱਗ ਗਏ ਇੰਜ ਜਦੋਂ ਤੁਰੇ ਉਹਨਾਂ ਨੇ ਵੇਖਿਆ ਯੂਸਫ ਦੇ ਮਗਰ ਟੁਰਿਆ ਹੁੰਦਾ ਏ ਉਹ ਤੇਜ਼ ਤੇਜ਼ ਕਦਮ ਪੱਟਣ ਲੱਗ ਗਏ ਜਨਾਬ ਏ ਯੂਸਫ ਛੋਟਾ ਜਿਹਾ ਬੱਚਾ ਏ ਪੈਰਾਂ 'ਚ ਸੰਗਲੀਆਂ ਪਾਈਆਂ ਹੋਈਆਂ ਨੇ ਇਹਨਾਂ ਨੇ ਦੌੜਨ ਦੀ ਕੋਸ਼ਿਸ਼ ਕੀਤੀ ਕਿ ਦੌੜ ਕੇ ਰਲ ਜਾਵਾਂ ਪੈਰਾਂ ਵਿੱਚ ਜ਼ੰਜੀਰ ਰੜਦੇ ਨੇ ਜਨਾਬ ਏ ਯੂਸਫ ਜ਼ਮੀਨ 'ਤੇ ਗਿਰ ਪਏ ਜਨਾਬ ਏ ਯਹੂਦਾ ਨੇ ਵੇਖਿਆ ਯੂਸਫ ਗਿਰਿਆ ਪਿਆ ਕਹਿਣ ਲੱਗੇ ਯਾਰ ਜਾ ਤੇ ਸਕਦਾ ਨਹੀਂ ਇਹਦੀ ਗੱਲ ਹੀ ਸੁਣ ਲਓ ਜਨਾਬ ਏ ਯੂਸਫ ਕੋਲ ਪਹੁੰਚੇ ਵਾਹ ਮੇਰੇ ਅੱਲਾ ਪੈਗੰਬਰਾਂ ਨੂੰ ਹੌਸਲੇ ਕਿੰਨੇ ਉੱਚੇ ਅਤਾ ਫਰਮਾਏ ਨੀ ਇੱਕ ਵਾਰੀ ਵੀ ਸ਼ਿਕਵਾ ਨਹੀਂ ਕੀਤਾ ਓਏ ਭਾਈਓ ਤੁਸਾਂ ਬਾਪ ਨਾਲ ਵਾਅਦਾ ਕੀ ਕੀਤਾ ਤੇ ਤੁਸਾਂ ਮੇਰੇ ਨਾਲ ਕੀ ਕੀਤਾ ਮੇਰੇ ਨਾਲ ਇੰਨਾ ਪਿਆਰ ਮੁਹੱਬਤ ਪੈ ਕਰਦੇ ਸੋ ਇਹ ਦੁਸ਼ਮਣੀਆਂ ਕਿਉਂ ਪੈ ਗਈਆਂ ਕੋਈ ਤਾਨਾ ਨਹੀਂ ਕੋਈ ਮੇਣਾ ਨਹੀਂ ਕੋਈ ਪੁੱਛ ਪ੍ਰਤੀਤ ਨਹੀਂ ਜਾਂਦਿਆਂ ਜਾ ਕੇ ਉਹਨਾਂ ਦੇ ਹੱਥ ਪਿਆ ਚੁੰਮਦਾ ਸਿਰ ਚੁੰਮੇ ਦਸਤਾਰਾਂ ਚੁੰਮੇ ਤੇ ਦਿੰਦਾ ਨੇਕ ਦੁਆਈ ਇਹ ਦਰਬਾਰ ਯਕੂਬ ਨਬੀ ਦਾ ਤੇ ਖੁਸ਼ ਰੱਖੇ ਰੱਬ ਸਾਈ ਭਰਾਵਾਂ ਦੀਆਂ ਖੈਰਾਂ ਮੰਗਣ ਵਾਲੇ ਬੰਦੇ ਪੈਗੰਬਰਾਂ ਦੀ ਸੁਨਤ 'ਤੇ ਅਮਲ ਕਰਦੇ ਨੇ ਭਰਾਵਾਂ ਦੀਆਂ ਖੈਰਾਂ ਮੰਗਿਆ ਕਰੋ ਇੱਕ ਫੁੱਟ ਜ਼ਮੀਨ ਦੀ ਲਾਲਚ ਵਿੱਚ ਆ ਕੇ ਰਿਸ਼ਤੇ ਖਤਮ ਨਾ ਕਰਿਆ ਕਰੋ ਇਹ ਰੱਬ ਨੇ ਬੜੀਆਂ ਮੁਹੱਬਤਾਂ ਵਾਲੇ ਬੜੇ ਪਿਆਰਾਂ ਵਾਲੇ ਅੱਲਾ ਨੇ ਰਿਸ਼ਤੇ ਬਣਾਏ ਨੇ
کوئی گلہ نہیں کوئی ایتھے اتنا کچھ ہو گیا پھر بھی کوئی گلہ نہیں سر چمے دستارا چمے تے دیندا نیک دعائیں اے دربار یعقوب نبی دا تے خوش رکھے رب سائیں نا دیوے رب دو ہی جانی اوے دکھ عذاب انانوں اس تو باوے اوے ہور زیادہ اوے ملنے عذاب آسانوں تساں گھراں وچ خوشیاں ہوسن تے اساں نصیب جدائیاں اوے رل کے بین نصیباں والے اوے نال پیاریاں بھائیاں آجز بردے وکدے وکدے اوے دیس بدیسی جاندے فی امان حوالے رب دے تے میلے زندگیاں دے مالک نے اپنا قابلہ کوج کر دیتا ہے ڈاچی تے بٹھا دیتا ڈاچی تے پلانا کوئی نہیں کاٹھی کوئی نہیں چادر کوئی نہیں دور کوئی نہیں ننگی کانڈ کا ڈاچی دی جناب یوسف دساں گیارہ سالان دا بچہ ڈاچی دی ننگی کانڈ تے بٹھا دیتا تے نوکر دا پہرا لا دیتا ہے قابلہ مصر وال جا رہا ہے مصر دی سالانہ منڈی آ رہی جناب یوسف علیہ السلام دا قابلہ جدو کنان چو نکلیا رستے دے اندر کنان دا قبرستان آ گیا قبرستان دے اندر جناب یوسف دی والدہ دی قبر ہے جناب یوسف نے یاد آ گیا ماں ایک واری ویکھتے سہی تیرا پتر آج پردیساں دا راہی بن چلے آئے آج تیرا پتر پردیسی ہو چلے آئے ماں دی یاد آئی غم تازہ ہویا غش کھا کے زمین تے گر پے جا کے قبر تے بیٹھے نے تے اپنی ماں نال گلاں پے کردے نے یا رحیل اٹھا سر قبروں تے ویکھ غریب نمانا سنگل اندر تیرا یوسف تے کیوں کر درد رنجانا بائیاں میرے آ میرے اتے تے اتنا رحم کمایا باپ پیارے کوڑوں میں نو تے کر کے جدا چلایا رہ گیا گھر وچ روندا بابل تے غم دے نال نمانا یوسف جس داوے بردا بن کے تے درما نال وکانا قابلہ جا رہا کسی نو پتا کوئی نہیں اگے جا کے چانک پرتال کی تھی تے بردہ عبرانی کوئی نہیں اے عبرانی بردہ نس گیا غلام پچھے نو دوڑے آ قابلے دعائی پہ گی عبرانی بردہ نس گیا ہے قابلہ رک گیا پچھلیاں پیران تے بندے آن لگ گئے کھرے ویندے آ رہے ہیں اے غلام پہلے پہنچیا ویکھیا جناب یوسف قبرستان دے اندر والدہ دی قبر تے بیٹھے نے نالے بدتمیزی نال بولدا ہے آکے جناب یوسف دے چہرے تے تھپڑ ماردہ کہندہ تیرے مالک سچے سن تو پہلی منزل تے اپنے رنگ بخا دتے نہیں جناب یوسف دیاں چیخاں نکل گیاں یا اللہ ایڈے کیڑے جرم ہو گئے نے یا اللہ کیڑے ہیں جرمہ دیاں سزامہ پیاں مر دیاں نے ہونتے غلام بھی تھپڑ مارن لگ گئے میرے اللہ نے اوسے وقت اس غلام دا بازو سکی لکڑی دی طرح کر دتا ہے تکلیفان مالک بھی واپس آیا کہنے لگا دس بندہ لبیا کے نہیں کہنے لگا بردہ تے آ بیٹھا ہے پر اے میرے مالک میں اجڑ گیا اے کی بنے آتے نو میں اس غلام دی کچھ گستاخی کر بیٹھا میرا بازو سک گیا ہے میں نو لگ دا ہے غلام نہیں ہے تے کوئی بڑی ہستی ہے مالک کہنے لگا میں نو اگے ہی شک سی ہون پوک ٹوٹے ٹاٹا دے کرتے اتر گئے غلامی دا توک گڑے چو نکل گیا سنجیران کھول دیتیاں ریشمی لباس پہنا دیتا ڈاچی تے کاٹھی پہ گئی جناب یوسف بیٹھے دے مصر دے راول جا رہے ہیں مصر دیاں سلانہ منڈی آ رہی ہیں ایک قابلہ اپنے سفر تے جا رہا ادھروں جناب یعقوب دے مندے حال ہو گئے صبح نکل دینے جنگل میں جا کے آواز مار دینے درختان دے پتیاں نو پوچھ دینے پہاڑا نڑا آواز گلان کر دینے اوے جنگلہ ویچ وسن والے ہو میں نو دسو دیسی میرا یوسف کسے نے میرا یوسف ویکھیا ہوئے کسے پاسوں کوئی جواب نہیں ہوندہ ایک دن کہنے لگے پتر
ਹੈ ਤੇ ਤੁਸੀਂ ਬੜੀਆਂ ਹਿੰਮਤਾਂ ਵਾਲੇ, ਕਿਤੇ ਇੱਕ ਵਾਰੀ ਉਸ ਬਘਿਆੜ ਨੂੰ ਫੜ ਲਿਆਓ। ਮੈਂ ਪੁੱਛਾਂ ਤੇ ਸਹੀ ਮੇਰੇ ਯੂਸਫ ਦਾ ਹਾਲ ਕਿਵੇਂ ਹੋਇਆ, ਮੈਂ ਪੁੱਛਾਂ ਤੇ ਸਹੀ ਮੇਰੇ ਯੂਸਫ ਦੀਆਂ ਆਖਰੀਆਂ ਘੜੀਆਂ ਕਿਵੇਂ ਗੁਜ਼ਰੀਆਂ ਨੇ। ਬੇਟਿਆਂ ਨੇ ਸਲਾਹ ਲਈ, ਭਰਾ ਸਲਾਹ ਲਾਉਣ ਲੱਗ ਗਏ, ਚਲੋ ਯਾਰ ਜੇ ਬਘਿਆੜ ਲੈ ਆਈਏ, ਹੋ ਸਕਦਾ ਅੱਬਾ ਜੀ ਨੂੰ ਕੋਈ ਤਸੱਲੀ ਹੋ ਜਾਵੇ, ਇਹ ਰੋਜ਼ ਦਾ ਰੋਣ ਧੋਣ ਬੰਦ ਹੋ ਜਾਏਗਾ। ਜੰਗਲ ਵਿੱਚ ਗਏ ਤੇ ਕਿ ਬਘਿਆੜ ਪਕੜ ਲਿਆ ਤੇ ਬੜੀਆਂ ਹਿੰਮਤਾਂ ਵਾਲੇ ਸਨ। ਮੁਫਸਰੀ ਨੇ ਲਿਖਿਆ, ਜਨਾਬ ਇਹ ਯਹੂਦਾ ਚ ਇੰਨੀ ਹਿੰਮਤ ਸੀ, ਕਿਤੇ ਜੋਸ਼ ਵਿੱਚ ਆ ਕੇ ਨਾਰਾ ਮਾਰਦਾ ਤੇ ਜ਼ਮੀਨ ਦਾ ਤਬਕ ਡੋਲਣ ਲੱਗ ਜਾਂਦਾ। ਜਨਾਬ ਇਹ ਰੋਇਲ ਵਿੱਚ ਇੰਨੀ ਤਾਕਤ ਸੀ, ਤੁਰੇ ਜਾਂਦੇ ਊਂਟ ਨੂੰ ਦੁੰਮ ਕੋਲ ਪਕੜ ਕੇ ਜ਼ਮੀਨ ਤੇ ਮਾਰਦੇ, ਉਹਦੀ ਹੱਡੀਆਂ ਗੋਸ਼ਤ ਅਲਹਿਦਾ ਅਲਹਿਦਾ ਹੋ ਜਾਂਦੇ। ਜਨਾਬ ਇਹ ਸ਼ਮਾਉਣ ਚ ਇੰਨੀ ਤਾਕਤ ਸੀ, ਸ਼ੇਰ ਦੇ ਜਬਾੜੇ ਨੂੰ ਪਕੜ ਕੇ ਚੀਰਦੇ ਤੇ ਦੋ ਦੇ ਹਿੱਸੇ ਕਰ ਦਿੰਦੇ, ਇੰਨੀਆਂ ਹਿੰਮਤਾਂ ਵਾਲੇ। ਉਹਨੇ ਕਿਹਾ ਜਾਓ ਯਾਰ ਕਿ ਬਘਿਆੜ ਫੜ ਲੈਂਦੇ ਚੱਲ ਕੇ। ਇੱਕ ਝਾੜੀ ਵਿੱਚ ਸੁੱਤਿਆ ਸੁੱਕਿਆ ਜਿਹਾ ਲਿੱਸਾ ਭੁੱਖਾਂ ਦਾ ਮਾਰਾ ਬਘਿਆੜ ਫੜ ਲਿਆ, ਗਲ ਚ ਰੱਸੀ ਪਾ ਲਈ ਤੇ ਫੜ ਕੇ ਲਿਆ ਰਹੇ ਤੇ ਬਘਿਆੜ ਇੰਜ ਮਗਰ ਆ ਰਿਹਾ ਜਿਵੇਂ ਘਰ ਦਾ ਪਾਲਤੂ ਕੁੱਤਾ ਆ ਰਿਹਾ ਹੁੰਦਾ। ਜਨਾਬ ਯਾਕੂਬ ਅਲੈਹਿ ਸਲਾਤੁ ਵਸਲਾਮ ਇੰਤਜ਼ਾਰ ਚ ਬੈਠੇ ਨੇ, ਮੇਰੇ ਪੁੱਤਰ ਦਾ ਅੱਜ ਕਾਤਲ ਆਏਗਾ। ਜਦੋਂ ਇਹ ਬਘਿਆੜ ਨੂੰ ਲੈ ਕੇ ਕਿਨਾਨ ਸ਼ਹਿਰ ਵਿੱਚ ਦਾਖਲ ਹੋਏ, ਸ਼ਹਿਰ ਕਿਨਾਨ ਦੇ ਹਰ ਘਰ ਵਿੱਚੋਂ ਚੀਖਾਂ ਨਿਕਲਣ ਲੱਗ ਗਈਆਂ, ਓਏ ਯੂਸਫ ਦਾ ਕਾਤਲ ਆ ਗਿਆ, ਯੂਸਫ ਦਾ ਕਾਤਲ ਆ ਗਿਆ, ਓਏ ਪਕੜ ਲਿਆਂਦਾ ਪਕੜ ਲਿਆਂਦਾ, ਤੇ ਕਤਲ ਹੋ ਸੀ ਤਲਵਾਰੋਂ। ਸ਼ਹਿਰ ਕਿਨਾਨ ਕੀਤਾ ਜਿਸ ਖਾਲੀ, ਓਏ ਚਾਨਣ ਨੂਰ ਬਾਜ਼ਾਰੋਂ। ਪਕੜ ਲਿਆਂਦਾ ਓਏ ਪਕੜ ਲਿਆਂਦਾ, ਓਏ ਰੋ ਰੋ ਕਵੇ ਲੁਕਾਈ, ਇਬਰਾਹੀਮ ਨਬੀ ਦੇ ਘਰ ਥੀ ਤੇ ਜਿਸ ਨੇ ਸ਼ਮਾ ਬੁਝਾਈ। ਇਧਰੋਂ ਬੱਚੇ ਆ ਰਹੇ, ਇਧਰੋਂ ਸਿਆਣੇ ਆ ਰਹੇ, ਬੀਬੀਆਂ ਕੋਠਿਆਂ ਤੇ ਇਕੱਠੀਆਂ ਹੋ ਗਈਆਂ। ਇਹ ਯੂਸਫ ਦਾ ਕਾਤਲ ਆ ਗਿਆ, ਇਹ ਯੂਸਫ ਨੂੰ ਖਾਣ ਵਾਲਾ ਆ ਗਿਆ। ਜਨਾਬ ਯਾਕੂਬ ਨੇ ਵੇਖਿਆ ਤੇ ਸਬਰ ਦੇ ਬੰਧਨ ਟੁੱਟ ਗਏ। ਜਨਾਬ ਯਾਕੂਬ ਦੀਆਂ ਚੀਖਾਂ ਨਿਕਲ ਗਈਆਂ, ਕਹਿਣ ਲੱਗੇ ਜ਼ਾਲਮਾ ਤੈਨੂੰ ਤੂੰ ਯੂਸਫ ਉੱਤੇ ਕਿਵੇਂ ਦੰਦ ਚਲਾ ਦਿੱਤੇ, ਤੈਨੂੰ ਯੂਸਫ ਦਾ ਬੁਰਾ ਭਾਪ ਯਾਦ ਨਾ ਰਿਹਾ, ਓਏ ਮੈਨੂੰ ਦੱਸ ਤੇ ਸਹੀ ਮੇਰਾ ਪੁੱਤਰ ਆਖਰੀਆਂ ਗੜੀਆਂ ਦੇ ਅੰਦਰ ਕਿਵੇਂ ਬਾਬਲ ਬਾਬਲ ਕਰਦਾ ਸੀ, ਕਿਵੇਂ ਆਪਣੇ ਅੱਬੂ ਨੀ ਆਵਾਜ਼ਾਂ ਮਾਰਦਾ ਸੀ, ਮੇਰੇ ਯੂਸਫ ਨੇ ਕਿਵੇਂ ਤੜਪ ਤੜਪ ਕੇ ਜਾਨ ਦਿੱਤੀ। ਹੁਣ ਬਘਿਆੜ ਬੋਲਦਾ ਨਹੀਂ ਪਿਆ, ਐਵੇਂ ਬਿਟਰ ਬਿਟਰ ਵੇਖੀ ਜਾ ਰਿਹਾ ਹੈ। ਜਨਾਬ ਯਾਕੂਬ ਕਹਿਣ ਲੱਗੇ ਯਾ ਅੱਲਾ ਬਘਿਆੜ ਬੋਲਦਾ ਨਹੀਂ। ਫਰਮਾਇਆ ਯੋ ਯਾਕੂਬ ਇਹਦੇ ਸਿਰ ਤੇ ਹੱਥ ਤੂੰ ਰੱਖ ਦੇ, ਨੂੰ ਕੁਵਤ ਗੋਈਆਈ ਅਸੀਂ ਅਤਾ ਕਰ ਦਿਆਂਗੇ। ਮਜਮਾ ਲੱਗਾ ਹੋਇਆ ਏ, ਰੱਬ ਦਾ ਪੈਗੰਬਰ ਖੜਾ ਹੋਇਆ, ਬਘਿਆੜ ਦੇ ਸਿਰ ਤੇ ਹੱਥ ਰੱਖਿਆ। ਫਰਮਾਇਆ ਅੱਲਾ ਦੇ ਹੁਕਮ ਨਾਲ ਦੱਸ ਤੇ ਸਹੀ ਮੇਰੇ ਯੂਸਫ ਦੀਆਂ ਆਖਰੀ ਘੜੀਆਂ ਕਿਵੇਂ ਬੀਤੀਆਂ ਨੇ, ਮੇਰੇ ਯੂਸਫ ਦੀਆਂ ਆਖਰੀ ਸਾਹ ਕਿਵੇਂ ਨਿਕਲੇ, ਮੇਰੇ ਯੂਸਫ ਦੇ ਆਖਰੀ ਵੇਲੇ ਲਬਾਂ ਤੇ ਜੁਮਲੇ ਕਿਹੜੇ ਸਨ। ਬਘਿਆੜ ਕਹਿਣ ਲੱਗੇ ਅੱਲਾ ਦੇ ਪੈਗੰਬਰ, ਨਾ ਮੈਂ ਯੂਸਫ ਖਾਧਾ ਤੇ ਨਾ ਮੈਂ ਯੂਸਫ ਵੇਖਿਆ। ਸਾਡੀਆਂ ਕੀ ਮਜਾਲਾਂ ਨੇ, ਜਿਸ ਜੂਹ ਦੇ ਅੰਦਰ ਤੁਹਾਡਾ ਮਾਲ ਚੜਦਾ ਹੋਵੇ ਅਸੀਂ ਤੇ ਉਹ ਜੂਹ ਵੀ ਛੱਡ ਜਾਂਦੇ ਹਾਂ, ਅਸੀਂ ਤੁਹਾਡੇ ਮਾਲ ਤੇ ਦੰਦ ਨਹੀਂ ਚਲਾਉਂਦੇ, ਤੁਹਾਡੀ ਔਲਾਦ ਉੱਤੇ ਦੰਦ ਕਿਵੇਂ ਚਲਾਵਾਂਗੇ। ਜਨਾਬ ਯਾਕੂਬ ਕਹਿਣਗੇ ਫਿਰ ਮੇਰੇ ਪੁੱਤਰ ਦਾ ਕੋਈ ਹਾਲ ਦੱਸ। ਇੱਥੇ ਸਾਡੇ ਸਾਥੀ ਬੜੇ ਦਿਲਚਸਪੀ ਨਾਲ ਗੱਲ ਕਰਨਗੇ। ਬਘਿਆੜ ਨੇ ਕਿਹਾ ਸੀ ਵੀ ਜੇ ਮੈਂ ਯੂਸਫ ਖਾਧਾ ਹੋਵੇ ਤੇ 14ਵੀਂ ਸਦੀ ਦੇ ਮੌਲਵੀਆਂ ਚ ਹੋਵਾਂ ਮੈਂ, ਤੇ ਮੌਲਵੀਆਂ ਦੇ ਖਿਲਾਫ ਤੁਹਾਨੂੰ ਗੱਲ ਲੱਭਣੀ ਚਾਹੀਦੀ ਹੈ, ਮਾਸ਼ਰ ਢੋਲ ਚੰਗਾ ਕੁੱਟ ਦਿਓ ਤੁਸੀਂ ਵੀ, ਇਹ ਕਿਤੇ ਵੀ ਗੱਲ ਨਹੀਂ ਆਉਂਦੀ ਹੈਗੀ। 14ਵੀਂ ਸਦੀ ਦਾ ਲਫ਼ਜ਼ ਹੀ ਹੈ ਨਹੀਂ ਹਦੀਸਾਂ ਚ, ਇਹ 14ਵੀਂ ਸਦੀ ਦਾ ਲਫ਼ਜ਼ ਮਿਰਜ਼ਈਆਂ ਦਾ ਬਣਾਇਆ ਹੈ। ਜਦੋਂ 14ਵੀਂ ਸਦੀ ਮੁੱਕ ਗਈ ਨਾ, ਹੁਣ ਪਤਾ ਕਿੰਨਾ ਸਨ ਜਾ ਰਿਹਾ, ਇਹ ਨਹੀਂ ਪਤਾ, 2017 ਦਾ ਪਤਾ ਨਹੀਂ ਜੀ, ਇਸਲਾਮੀ ਨਹੀਂ ਨਹੀਂ 1438ਵਾਂ ਸਾਲ ਆ ਜਾਂਦਾ, ਸਦੀ 14 ਮੋਗੇ 38 ਸਾਲ ਹੋ ਗਿਆ। ਉਹ ਕਹਿੰਦੇ ਇਹ ਸਦੀ ਦਾ ਪਤਾ ਹੀ ਨਹੀਂ ਕਿੱਡੀ ਵੱਡੀ ਹੈ, ਵੀ ਬਦਬਖਤ ਆ ਸਦੀ 100 ਸਾਲ ਦੀ ਹੁੰਦੀ ਹੈ, ਸਦੀ ਕਹਿੰਦੇ 100 ਸਾਲ ਨੂੰ, ਉਹ ਕਹਿੰਦੇ ਇਹ ਸਦੀ ਦਾ ਪਤਾ ਹੀ ਨਹੀਂ ਕਿੰਨੀ ਕੁ ਲੰਮੀ ਹੈ। ਕਿਸੇ ਕਿਤਾਬ ਵਿੱਚ 14ਵੀਂ ਸਦੀ ਦਾ ਲਫ਼ਜ਼ ਹੀ ਨਹੀਂ ਆਉਂਦਾ। ਮੈਂ ਬੜੀਆਂ ਇਸ ਉਨਵਾਨ ਤੇ ਕਿਤਾਬਾਂ ਫੋਲੀਆਂ ਨੇ, ਇੱਕ ਗੱਲ ਲੱਭਦੀ ਹੈ, ਬਘਿਆੜ ਕਹਿੰਦਾ ਦੱਸ ਤੇ ਦਵਾਂ ਪਰ ਮੈਨੂੰ ਡਰ ਲੱਗਦਾ ਕੱਲ ਕਿਆਮਤ ਦੇ ਦਿਨ ਕਿਤੇ ਚੁਗਲ ਖੋਰਾਂ ਚ ਨਾ ਲਿਖਿਆ ਜਾਵਾਂ। ਹੁਣ ਆਈ ਨਾ ਗੱਲ ਤੁਹਾਡੇ ਵੱਲ ਨੂੰ, ਉਹ ਮੌਲਵੀ ਜੀ ਹੋ ਤੇ ਜਾਣੀ ਚੁਗਲੀ ਪਰ ਹੋਈ ਗੱਲ ਕਰਦਾ ਮੈਂ।
ਮੌਲੀ ਚੁਗਲੀ ਕਰਨੀ ਤਾਂ ਨਹੀਂ ਚਾਹੀਦੀ, ਪਰ ਗੱਲ ਰਿਹਾ ਨਹੀਂ ਜਾਂਦਾ, ਗੱਲ ਹੋ ਜਾਂਦੀ ਹੈ, ਇਹ ਸਹਾਰਾ ਲੈ ਕੇ ਤਾਂ ਫਿਰ ਗੱਲ ਕਰ ਦੇਣੀ ਸ਼ੁਰੂ। ਦੁਆ ਕਰੋ ਅੱਲਾ ਇਸ ਲਾਣ ਤੋਂ ਮਹਿਫੂਜ਼ ਫਰਮਾਏ। ਚੁਗਲਖੋਰ ਬੰਦਾ ਅੱਲਾ ਦੇ ਹਾਂ ਬੜਾ ਮਕਜ਼ੂਬ ਆਦਮੀ ਹੈ, ਅੱਲਾ ਚੁਗਲਖੋਰੀ ਦੀ ਬਿਮਾਰੀ ਤੋਂ ਅੱਲਾ ਮਹਿਫੂਜ਼ ਫਰਮਾਏ। ਜਨਾਬ ਯਾਕੂਬ ਅਲੈਹ ਸਲਾਤ ਅਸਲਾਮ ਨੇ ਬੱਕਰਾ ਜ਼ਿਬਾ ਕਰਕੇ ਉਹਨੂੰ ਰਜਾ ਕੇ ਤੇ ਟੋਰਿਆ, ਜਦ ਪਤਾ ਹੀ ਕੋਈ ਨਹੀਂ ਗਰੀਬ ਨੂੰ, ਤੇ ਔਲਾਦ ਏ ਪੈਗੰਬਰ ਦੀਆਂ ਨਜ਼ਰਾਂ ਨੀਵੀਆਂ ਨੇ ਵੀ ਅਸੀਂ ਬੜੇ ਬਹਾਨੇ ਲਾਏ। ਹੁਣ ਇਹ ਜ਼ਿਆਨ 'ਚ ਗੱਲ ਰੱਖਿਆ ਜੇ, ਇਹ ਚੱਕਰਬਾਜ਼ੀ ਨਬੀ ਦੀ ਔਲਾਦ ਵੀ ਕਰ ਦਿੰਦੀ ਹੈ, ਇਹ ਜੀ ਸਾਹਿਬਜ਼ਾਦਾ, ਇਹ ਜੀ ਪੀਰਜ਼ਾਦਾ, ਇਹ ਜੀ ਖਾਨਜ਼ਾਦਾ, ਇਹ ਫਲਾਂਜ਼ਾਦਾ, ਇਹ ਜ਼ਾਦਿਆਂ 'ਤੇ ਨਾ ਭੁੱਲਿਆ ਰਿਹਾ ਜੇ, ਇੱਥੇ ਨਬੀ ਜ਼ਾਦੇ ਵੀ ਦਾਲ ਆ ਜਾਂਦੇ ਨੇ। ਅਤੇ ਕੁਰਾਨ ਦੀ ਸਦਾਕਤ 'ਤੇ ਕੁਰਬਾਨ ਜਾਵਾਂ, ਜ਼ਰਾ ਬਰਾਬਰ ਲਿਹਾਜ਼ ਨਹੀਂ ਕੀਤਾ। ਬੇਦਮਿਮ ਕਜ਼ਿਬ, ਝੂਠਾ ਖੂਨ ਕੌਣ ਲਾ ਕੇ ਲਿਆ? ਨਬੀ ਦੀ ਔਲਾਦ ਲਾ ਕੇ ਲੈ ਕੇ। ਅੱਲਾਹ ਅਕਬਰ। ਇਧਰੋਂ ਜਨਾਬ ਯੂਸਫ ਦਾ ਕਾਫਲਾ ਮਿਸਰ ਵਿੱਚ ਪਹੁੰਚਿਆ। ਕਾਸਾਸੁਲ ਮੋਸੇਨੀਨ ਵਾਲੇ ਨੇ ਲਿਖਿਆ ਕਿ ਜਨਾਬ ਯੂਸਫ ਨੂੰ ਦਰਿਆਏ ਨੀਲ 'ਤੇ ਲਿਆ ਕੇ ਨਹਿਲਵਾਇਆ, ਆਪ ਵੀ ਕਾਫਲੇ ਵਾਲੇ ਨਾਤੇ ਡੰਗਰਾਂ ਨੂੰ ਪਾਣੀ ਪਿਲਾਇਆ, ਮਸ਼ਕਾਂ ਭਰ ਲਈਆਂ। ਜਨਾਬ ਯੂਸਫ ਜਦੋਂ ਖੂਨ ਉਸ ਦਰਿਆ ਵਿੱਚ ਨਹਾ ਕੇ ਤੇ ਬਾਹਰ ਨਿਕਲੇ, ਦਰਿਆਏ ਨੀਲ ਦਾ ਪਾਣੀ ਵੀ ਆਸ਼ਕ, ਯੂਸਫ ਬਾਹਰ ਨਿਕਲੇ ਪਾਣੀ ਵੀ ਮਗਰੇ ਟੁਰਿਆ ਆਉਂਦਾ। ਜਨਾਬ ਯੂਸਫ ਨੇ ਫਰਮਾਇਆ ਆਪਣੀ ਜਗ੍ਹਾ ਤੇ ਚਲਾ ਜਾ, ਲੋਕਾਂ ਦੀਆਂ ਫਸਲਾਂ ਡੁੱਬ ਜਾਣਗੀਆਂ, ਘਰ ਢਹਿ ਜਾਣਗੇ, ਮੈਂ ਤੇਰੇ ਨਾਲ ਵਾਅਦਾ ਕਰਨਾ ਤੇ ਆਖਰੀ ਢੇਰੀ ਮੇਰੀ ਤੇਰੇ ਕੋਲ ਹੋਏਗੀ। ਜਨਾਬ ਯੂਸਫ ਮਿਸਰ ਵਿੱਚ ਪਹੁੰਚ ਗਏ ਨੇ, ਦੂਰੋਂ ਦੂਰੋਂ ਲੋਕ ਆਪਣਾ ਆਪਣਾ ਮਾਲ ਲਿਆ ਰਹੇ ਨੇ, ਜਿਵੇਂ ਸਾਡੀ ਫੈਸਲਾਬਾਦ ਦੀ ਮੰਡੀ ਤੇ ਮਾਲ ਲਿਜਾਂਦੇ ਨੇ, ਹਰ ਵਪਾਰੀ ਆਪਣੇ ਆਪਣੇ ਮਾਲ ਨੂੰ ਸਜਾ ਫਵਾ ਕੇ ਲੈ ਕੇ ਆਉਂਦਾ। ਵੇਖਿਆ ਵਪਾਰੀ ਜਾਂਦਾ ਗਲਾਂ 'ਚ ਝਾਂਜਰਾਂ ਵਾਲੀ ਪਾ, ਝਾਂਜਰਾਂ ਪੈਰਾਂ 'ਚ ਪਾ ਦੇਣੀਆਂ, ਗਲਾਂ ਜਨਾਬ ਘੁੰਗਰੂਆਂ ਦੀ ਘੰਗਰਾਲ ਪਾ ਦੇਣੀ ਆ, ਮੱਥੇ 'ਤੇ ਜਨਾਬ ਉਹ ਚਮੜੇ ਜਿਹਾ ਫੁੱਲ ਜਿਹਾ ਲਾ ਕੇ ਲਾ ਦੇਣੇ ਆ, ਅਤੇ ਮੱਝਾਂ ਨੂੰ ਰੰਗਦਾਰ ਮੁਹਾਰੀ ਬੰਨ ਲੈਣੀ ਆ, ਮੂਰੀ ਪਾ ਕੇ ਅਤੇ ਬੜੇ ਤੇਲ ਲਾ ਕੇ ਸਿੰਗਾਂ ਨੂੰ ਨੜਾ ਕੇ ਚਮਕਾ ਵਿਸ਼ਕਾਰ ਕੇ ਖੜ ਦੇ। ਜਨਾਬ ਯੂਸਫ ਨੂੰ ਵੀ ਸਜਾ ਕੇ ਰੇਸ਼ਮੀ ਲਿਬਾਸ ਪਾਇਆ, ਕੰਨਾਂ 'ਚ ਬੁੰਦੇ ਪਾਏ ਨੇ, ਹੱਥਾਂ ਵਿੱਚ ਕੰਗਣ ਪਾਏ ਨੇ, ਅੱਖਾਂ 'ਚ ਸੁਰਮਾ ਪਾਇਆ ਹੋਇਆ। ਅਤੇ ਯੂਸਫ ਦੇ ਹੁਸਨ 'ਤੇ ਵੈਸੇ ਹੀ ਦੁਬਾਲਾ, ਅੱਲਾ ਦੇ ਨਬੀ ਨੇ ਫਰਮਾਇਆ ਅੱਧਾ ਹੁਸਨ ਸਾਰੀ ਦੁਨੀਆ ਨੂੰ ਅੱਲਾ ਨੇ ਦਿੱਤਾ, ਅੱਧਾ ਹੁਸਨ ਅੱਲਾ ਨੇ ਇਕੱਲੇ ਯੂਸਫ ਨੂੰ ਅਤਾ ਫਰਮਾਇਆ। ਆਪਣੇ ਕੈਂਪ 'ਚ ਬੈਠੇ ਨੇ ਹੁਣ, ਮੰਡੀ ਤੋਂ 5-7 ਦਿਨ ਪਹਿਲਾਂ ਰੋਜ਼ ਜਨਾਬ ਯੂਸਫ ਨੂੰ ਸਜਾ ਕੇ ਫਵਾ ਕੇ ਮਿਸਰ ਦੀਆਂ ਸ਼ਰਾਂ ਗਲੀਆਂ ਵਿੱਚ ਲੈ ਕੇ ਫਿਰਦਾ ਬਾਜ਼ਾਰਾਂ। ਆ ਜਿਵੇਂ ਈਦ ਦੇ ਮੌਕੇ 'ਤੇ ਨਾ ਸਾਡੇ ਕਸਾਈ ਕੋਈ ਵਿਹੜਾ ਚੰਗਾ ਲੈ ਆਉਣ, ਚੰਗਾ ਬੱਕਰਾ ਲੈ ਆਉਣ, ਚੰਗਾ ਕੱਟਾ ਲੈ ਆਉਣ, ਉਹ ਫਿਰ ਈਦ ਤੋਂ ਪਹਿਲਾਂ 2 ਦਿਨ ਬਾਅਦ ਨੜਾ ਧੜਾ ਕੇ ਚੌਂਕ 'ਚ ਬੰਨ ਦੇਣਾ, ਉਹਦੇ ਗਲਾਂ 'ਚ ਫੁੱਲਾਂ ਦਾ ਹਾਰ ਪਾ ਕੇ ਐਵੇਂ ਗਲੀ ਚੱਕਰ ਨਾਲ ਕਹਿਣਾ ਵੀ ਆਹ ਈਦ ਵਾਲੇ ਦਿਨ ਜ਼ਿਬਾ ਕਰਨਾ ਸੀ, ਤਾਂ ਕਿ ਬੰਦੇ ਵੇਖਣ ਚੰਗਾ ਜਾਨਵਰ ਹੈ, ਮੋਟਾ ਤਾਜ਼ਾ ਖੂਬਸੂਰਤ। ਇਵੇਂ ਪੂਰੇ ਮਿਸਰ ਦੀਆਂ ਬਾਜ਼ਾਰਾਂ ਜਨਾਬ ਯੂਸਫ ਨੂੰ ਰੋਜ਼ ਫੜਾਉਂਦਾ ਜਾ ਕੇ, ਨਾਲੇ ਕਹਿੰਦਾ ਵੀ ਐਸ ਗੁਲਾਮ ਦੀ ਬੋਲੀ ਲੱਗਣੀ ਆ, ਆਹ ਗੁਲਾਮ ਵਿਕੇਗਾ ਮਿਸਰ ਦੀ ਮੰਡੀ ਦੇ ਅੰਦਰ, ਅਤੇ ਵੇਖਣਾ ਬੰਦੇ ਹੈਰਾਨ ਦੇ ਬੋਲੇ ਬੋਲੇ ਬੋਲੇ, ਏਡਾ ਸੋਹਣਾ, ਏਡਾ ਖੂਬਸੂਰਤ। ਅਤੇ ਕਈ ਕਹਿੰਦੇ ਯਾਰ ਵੇਖੀਏ, ਪਤਾ ਕਰਾਂਗੇ ਵੀ ਕਿੰਨਾ ਕੁ ਮੁੱਲ ਲੱਗਿਆ, ਵੇਖਾਂਗੇ ਕਿਹਨੂੰ ਕੌਣ ਲੈਂਦਾ। ਅੱਜ ਵੀ ਸਾਡੇ ਬਹੁਤ ਸਦਾਈ ਪਹੁੰਚੀ ਹੋਣੇ ਆ ਫੈਸਲਾਬਾਦ, ਮੱਝਾਂ ਦੇ ਦੁੱਧ ਦਾ ਮੁਕਾਬਲਾ ਸੀਗਾ ਅੱਜ ਵੀ, ਕਿਹੜੀ ਮੱਝ ਬਹੁਤਾ ਜ਼ਿਆਦਾ ਦੁੱਧ ਦਿੰਦੀ ਹੈ। ਸਾਨੂੰ ਠਰਕ ਹਨ, 6 ਲੱਖ ਦਾ ਬੱਕਰਾ ਵਿਕ ਗਿਆ ਜੀ, ਪੱਠੇ ਮਰਬਿਓ ਵੱਢਣ ਨਹੀਂ ਜਾਂਦਾ, 6 ਲੱਖ ਦਾ ਬੱਕਰਾ ਵੇਖਣ ਲਈ ਫੈਸਲਾਬਾਦ ਤੁਰਿਆ ਜਾਂਦਾ। ਇਹ ਸ਼ੌਕ ਹੁੰਦਾ, ਠਰਕ ਹੁੰਦਾ, ਮੰਡੀ ਤੇ ਭਰ ਗਈ ਜਦੋਂ ਬਾਜ਼ਾਰ ਲੱਗਿਆ ਮੰਡੀ ਦਾ, ਉਹ ਇਬਰਾਨੀ ਗੁਲਾਮ ਦੀ ਬੋਲੀ ਲੱਗਣੀ ਆ, ਇਬਰਾਨੀ ਗੁਲਾਮ ਵਿਕੇਗਾ। ਅੱਲਾਹ ਅਕਬਰ। ਬਾਜ਼ਾਰ ਲੱਗ ਗਿਆ ਤੇ ਬੋਲੀਆਂ ਲੱਗਣ ਲੱਗ ਗਈਆਂ, ਹਰ ਵਪਾਰੀ ਆਪਣਾ ਆਪਣਾ ਮਾਲ ਸਜਾ ਕੇ ਖੜਾ, ਕਿਸੇ ਕੋਲ 10 ਬੰਦੇ, ਕਿਸੇ ਕੋਲ 20 ਬੰਦੇ, ਕਿਸੇ ਕੋਲ 100 ਬੰਦਾ। ਇਸ ਇਬਰਾਨੀ ਗੁਲਾਮ ਦੇ ਕੋਲ ਬੰਦਿਆਂ ਦਾ ਰਸ਼ ਲੱਗਿਆ ਪਿਆ ਤੇ ਬੋਲੀ ਲੱਗਣ ਲੱਗ ਗਈ। ਦਲਾਲ ਆਵਾਜ਼ਾਂ ਮਾਰਦਾ, ਬ੍ਰੋਕਰ ਆਵਾਜ਼ਾਂ ਮਾਰਦਾ, ਮੈਂ ਅਸ਼ਤਰੀ ਗੁਲਾਮਨ ਹਸੀਨਨ ਜ਼ਰੀਫਨ ਲਈ ਸਕਮ ਇਸ ਲਈ ਫਿਰ ਦੁਨੀਆ। ਓਏ ਮਿਸਰ ਦੀ ਮੰਡੀ ਵਿੱਚ ਆਉਣ ਵਾਲੇ ਹੋ ਵਪਾਰੀ ਹੋ, ਏਡਾ ਸੋਹਣਾ ਗੁਲਾਮ ਤੁਸਾਂ ਕਦੇ ਵੇਖਿਆ ਹੀ ਨਹੀਂ ਹੋਏਗਾ। ਓਏ ਆਹ ਗੁਲਾਮ ਕੌਣ ਨਸੀਬਾਂ ਵਾਲਾ ਖਰੀਦੇਗਾ, ਇਹਦੇ ਵਰਗਾ ਸੋਹਣਾ ਕੋਈ ਨਹੀਂ, ਇਹਦੇ ਵਰਗਾ ਅਕਲ ਵਾਲਾ ਕੋਈ ਨਹੀਂ, ਇਹਦੇ ਵਰਗਾ ਨਫੀਸ ਕੋਈ ਨਹੀਂ। ਜਨਾਬ ਯੂਸਫ ਨੇ ਉਹਦੇ ਮੂੰਹ ਦੇ ਉੱਤੇ ਹੱਥ ਰੱਖ ਦਿੱਤਾ, ਕਹਿਣ ਲੱਗੇ ਭਾਈ ਇੰਝ ਆਵਾਜ਼ਾਂ ਨਾ ਮਾਰ, ਇੰਝ ਆਵਾਜ਼ਾਂ ਮਾਰ, ਮੈਂ ਯਸ਼ਤਰੀ ਗੁਲਾਮਨ ਮਿਸਕੀਨਨ ਗਰੀਬਨ ਲਈ ਸਕਮ ਇਸ ਲਈ ਫਿਰ ਦੁਨੀਆ। ਮਿਸਰ ਦਿਓ ਲੋਗੋ, ਅੱਜ ਬੜਾ ਹੀ ਨਿਮਾਣਾ ਗੁਲਾਮ ਆਇਆ ਹੈ, ਅੱਜ ਬੜਾ
ਬੇ ਕਸ ਗੁਲਾਮ ਆਇਆ, ਇਹਦਾ ਕੋਈ ਵੀ ਨਹੀਂ, ਜਿਹੜੇ ਹੈ ਸਨ ਉਹ ਵੇਚ ਗਏ, ਇਹਦਾ ਕੋਈ ਵੀ ਨਹੀਂ, ਬੜਾ ਬੇਕਸ ਤੇ ਬੜਾ ਨਿਮਾਣਾ ਗੁਲਾਮ। ਦਲਾਲ ਕਹਿਣ ਲੱਗਿਆ, ਜੇ ਮੈਂ ਇੰਜ ਵਾਜ਼ਾ ਮਾਰਾਂ ਤੇ ਮੇਰਾ ਮਾਲ ਕਿਹਨੇ ਖਰੀਦਣਾ, ਏਡਾ ਹੁਸਨੋ ਜਮਾਲ ਏ। ਜਨਾਬੇ ਯੂਸਫ ਕਹਿਣ ਲੱਗੇ, ਹੁਸਨ ਦੀਆਂ ਗੱਲਾਂ ਨਾ ਕਰ, ਇਸੇ ਹੁਸਨ ਦੇ ਪੱਟੇ ਤੇ ਅੱਜ ਮੰਡੀ ਵਿੱਚ ਨਿਲਾਮੀਆਂ ਹੋ ਰਹੀਆਂ ਨੇ। ਇਧਰੋਂ ਅਜ਼ੀਜ਼ ਏ ਮਿਸਰ ਵੀ ਆ ਗਿਆ, ਉਹ ਬਈ ਇਬਰਾਨੀ ਗੁਲਾਮ ਕਿੱਧਰ, ਕਹਿੰਦੇ ਜੋ ਬੋਲੀ ਲੱਗ ਰਹੀ, ਰਸ਼ ਪਿਆ ਹੋਇਆ, ਬੋਲੀ ਪਤਾ ਕਿਵੇਂ ਲੱਗਦੀ ਹੈ। ਕਹਿੰਦੇ ਗਿਆ ਸਬਜ਼ੀ ਮੰਡੀ 'ਚ, ਕੱਦੂਆਂ ਦਾ ਟੋਕਰਾ ਭਰਿਆ ਪਿਆ, 110 ਬਈ, 110, ਦੂਆ ਕਹਿੰਦੇ 120, ਤੀਆ ਕਹਿੰਦੇ 130, 140, ਦੂਆ ਕਹਿੰਦੇ 200, ਉਹ ਕਹਿੰਦੇ 201, 202, ਇਹ ਜੀ 220, 203 ਦੇ ਚੱਲ ਜੀ ਸੌਦਾ ਮੁੱਕ ਗਿਆ। ਇਧਰ ਲੱਗਿਆ ਜੀ 1000, ਦੂਆ ਕਹਿੰਦੇ 1500, ਦੂਆ ਕਹਿੰਦੇ 3000, ਦੂਆ ਕਹਿੰਦੇ 4000, ਬੋਲੀ ਲੱਗੀ ਪਈ, ਰੱਬ ਦਾ ਪੈਗੰਬਰ ਦਰਮਿਆਨ ਵਿੱਚ ਖੜਾ। ਉਸ ਰੱਬ ਤੋਂ ਡਰ, ਵਾਰਸ ਮਾਣ ਨਾ ਕਰ ਵਾਰਸਾਂ ਦਾ, ਰੱਬ ਬੇਵਾਰਸ ਕਰਕੇ ਮਾਰਦਾ ਏ। ਆਪ ਵੀ ਨਬੀ, ਬਾਪ ਵੀ ਨਬੀ, ਦਾਦਾ ਵੀ ਨਬੀ, ਪਰਦਾਦਾ ਵੀ ਨਬੀ ਦੇ, ਬੋਲੀਆਂ ਮੰਡੀ ਵਿੱਚ ਹੋ ਰਹੀਆਂ ਨੇ। ਜਦੋਂ ਆਜ਼ੀ ਵਿਖਾਈ ਨਾ, ਇੱਕ ਪਾਸੇ ਨਜ਼ਰ ਗਈ, ਇੱਕ ਬੀਬੀ ਪਰੇ ਬੁੱਕਲ ਮਾਰ ਖੜੀ ਹੈ, ਵੇ ਭਾਈ ਮੇਰੀ ਗੱਲ ਸੁਣ। ਬੀਬੀ ਕੀ ਗੱਲ? ਕਹਿੰਦੀ ਆ ਯੂਸਫ ਮੈਨੂੰ ਦੇ। ਉਹਨੇ ਕਿਹਾ ਕੋਈ ਸੋਨੇ ਦੀ ਪੋਟੜੀ ਵਾਹਵਾ ਲੈ ਕੇ। ਬੀਬੀ ਕੀ ਲੈ ਕੇ ਆਈ ਹੈ? ਉਹਨੇ ਕੱਚ ਤੋਂ ਸੂਤਰ ਦੀ ਅੱਟੀ ਕੱਢ ਕੇ ਪੇਸ਼ ਕਰ ਦਿੱਤੀ। ਆ ਸੂਤਰ ਦੀ ਅੱਟੀ ਤੂੰ ਲੈ ਲਾ ਤੇ ਯੂਸਫ ਮਿੰਦੇ ਦੇ। ਉਹ ਕਹਿੰਦਾ ਬੀਬੀ ਕਮਲੀ ਹੋ ਗਈ ਆ, ਇੱਥੇ ਅਜ਼ੀਜ਼ ਏ ਮਿਸਰ ਦੀਆਂ ਗੋਡਣੀਆਂ ਲੱਗ ਗਈਆਂ ਤੇ ਤੂੰ ਅੱਟੀ ਸੂਤ ਦੀ ਚੱਕੀ ਫਿਰਦੀ ਆ। ਕਹਿੰਦੀ ਚੱਲ ਯੂਸਫ ਦੇ ਖਰੀਦਦਾਰਾਂ ਦੇ ਨਾਂ ਹੀ ਲਿਖਿਆ ਜਾਏਗਾ। ਅਜ਼ੀਜ਼ ਏ ਮਿਸਰ ਆਇਆ ਤੇ ਬੋਲੀਆਂ ਵੇਖੀਆਂ, ਕਹਿਣ ਲੱਗਿਆ ਯਾਰ ਬੋਲੀਆਂ ਛੱਡ ਦੋ, ਹੁਣ ਵੱਡਿਆਂ ਬੰਦਿਆਂ ਦੇ ਵੱਡੇ ਕੰਮ। ਕਹਿਣ ਲੱਗੇ ਪਾਸੇ ਗੁਲਾਮ ਨੂੰ ਪਾ ਲਓ, ਦੂਸਰੇ ਪਾਸੇ ਸੋਨਾ ਪਾਉਣਾ ਸ਼ੁਰੂ ਕਰ ਦੋ, ਜਿੰਨਾ ਸੋਨਾ ਬਰਾਬਰ ਤੁਲ ਜਾਏ ਉਹ ਲੈ ਲਓ ਤੇ ਗੁਲਾਮ ਮੈਨੂੰ ਦੇ ਦੇ ਆ ਜੇ। ਹੁਣ ਮੇਰੇ ਅੱਲਾ ਨੇ ਯੂਸਫ ਦਾ ਮੁੱਲ ਪਾਇਆ। ਅਜ਼ੀਜ਼ ਏ ਮਿਸਰ ਦਾ ਸੋਨਾ ਟੁੱਕਣ ਲੱਗ ਗਿਆ, ਅਸ਼ਰਫੀਆਂ ਆਉਣ ਲੱਗ ਗਈਆਂ। ਅੱਲਾ ਨੇ ਯੂਸਫ ਦਾ ਪਲੜਾ ਜ਼ਮੀਨ ਤੋਂ ਹਿੱਲਣ ਨਹੀਂ ਦਿੱਤਾ। ਤੇ ਮਾਲਕ ਬੜਾ ਸਿਆਣਾ, ਉਸ ਕੋਲ ਢਿੱਗ ਲੱਗ ਗਏ ਨਾ, ਤੇ ਹੈ ਵੀ ਅਜ਼ੀਜ਼ ਏ ਮਿਸਰ, ਇਹਨੇ ਗੁਲਾਮ ਵੀ ਲੈ ਜਾਣਾ, ਰਾਹ ਵਿੱਚ ਚਾਰ ਬੰਦੇ ਬਹਾ ਕੇ ਮਾਲ ਵੀ ਖੋ ਲੈਣਾ। ਕਹਿ ਹੱਥ ਬੰਨ ਕੇ ਖੜਾ ਹੋ ਗਿਆ ਕਿ ਜਨਾਬ ਮੇਰਾ ਹੱਕ ਮੈਨੂੰ ਮਿਲ ਗਿਆ, ਮੇਰਾ ਹੱਕ ਪੂਰਾ ਹੋ ਗਿਆ ਹੈ, ਇਹ ਗੁਲਾਮ ਤੁਸਾਂ ਅੱਡਾ ਬਣ ਗਿਆ, ਤੁਸੀਂ ਲੈ ਜਾਓ। ਅਜ਼ੀਜ਼ ਏ ਮਿਸਰ ਗੁਲਾਮ ਨੂੰ ਲੈ ਕੇ ਟੁਰਿਆ ਜਾਂਦਾ ਤੇ ਮਾਲਕ ਸੋਨੇ ਦੀਆਂ ਪੰਡਾਂ ਬੰਨੀ ਬੈਠਾ। ਅੱਜ ਮੇਰੇ ਅੱਲਾ ਨੇ ਰੰਗ ਹੀ ਬਦਲ ਦਿੱਤੇ। ਅਜ਼ੀਜ਼ ਏ ਮਿਸਰ ਘਰ ਪਹੁੰਚਿਆ, ਗੁਲਾਮ ਲੈ ਕੇ ਗਿਆ, ਘਰ ਵਾਲੇ ਇੰਤਜ਼ਾਰ ਵਿੱਚ ਨੇ ਕੋਈ ਗੁਲਾਮ ਖਰੀਦ ਕੇ ਲਿਆਏਗਾ। ਕਹਿੰਦਾ ਇਬਰਾਨੀ ਗੁਲਾਮ ਲਿਆਉਣਾ, ਗੁਲਾਮ ਬੜਾ ਸੋਹਣਾ ਹੈ। ਗੁਲਾਮ ਦੇ ਇੰਤਜ਼ਾਰ ਵਿੱਚ ਸਾਰਾ ਟੱਬਰ ਬੈਠਾ। ਜਦੋਂ ਅਜ਼ੀਜ਼ ਏ ਮਿਸਰ ਘਰ ਵਿੱਚ ਦਾਖਲ ਹੋਇਆ ਤੇ ਆਪਣੀ ਬੇਗਮ ਨੂੰ ਪਾਬੰਦ ਕੀਤਾ। وقال الذي اشتراه من مصر لامراته اكرمي مسواه عسى ان ينفعنا او نتخذه ولدا اپنی بیگم نو کہن لگا دھیان کری نو غلام نہ سمجھی ایدا اچھا خیال رکھیں ایدا سنبھالا چنگا کریں ہو سکدا اس نو اسی اپنا بیٹا ہی بنا لئیے ساڈی آنکھاں دی ٹھنڈک ہووے ایدے نال اللہ سنو منافع دے گا اللہ وحدہ لا شریک نو دنیا ਦਿਓ ਲੋਗੋ ਵੇਖੋ ਵਕਜ਼ਾਲਿਕਾ ਮਕਨਾਲ ਯੂਸਫ ਫਿਲ ਅਰਦ ਵਲਨੁ ਅਲਮਹੂ ਮਿਨ ਤਾਵੀਲ ਅਲ ਅਹਾਦੀਸ ਓਏ ਦੁਨੀਆ ਵਾਲਿਓ ਵੇਖੋ ਅਸੀਂ ਯੂਸਫ ਨੂੰ ਇੰਜ ਇੱਜ਼ਤਾਂ ਤਾ ਫਰਮਾਈਆਂ ਨੇ ਇੰਨਾ ਮਾਲੂਸ ਰੇ ਯੂਸਰਾ ਇਹ ਕੁਰਾਨ ਦਾ ਅਸੂਲ ਹੈ ਤੰਗੀ ਦੇ ਨਾਲ ਖੁਸ਼ਹਾਲੀ ਹੈ ਜੇ ਯੂਸਫ ਖੂਹ ਵਿੱਚ ਨਾ ਡਿੱਗਦਾ ਤੇ ਅਜ਼ੀਜ਼ ਏ ਮਿਸਰ ਕਿਵੇਂ ਬਣਦਾ ਜੇ ਯੂਸਫ ਦੀਆਂ ਬੋਲੀਆਂ ਮੰਡੀਆਂ 'ਚ ਨਾ ਲੱਗਦੀਆਂ ਤੇ ਅਜ਼ੀਜ਼ ਏ ਮਿਸਰ ਕਿਵੇਂ ਬਣਦਾ ਅੱਲਾਹ ਫਰਮਾਉਂਦਾ ਵਾ ਕਜ਼ਾਲਿਕਾ ਮਕਨਾ ਲਯੂਸਫ ਫਿਲ ਅਰਜ਼ ਇਹ ਸਾਰਾ ਕੰਮ ਅਸੀਂ ਤਾਂ ਕੀਤਾ ਤਾਂ ਕਿ ਯੂਸਫ ਨੂੰ ਹਕੂਮਤ ਦੇ ਦਈਏ ਇਹ ਅੱਲਾਹ ਦੀਆਂ ਰਹਿਮਤਾਂ ਦੇ ਤਰੀਕੇ ਨੇ ਜੇ ਇੱਕ ਵਾਰੀ ਬੰਦਾ ਡਿੱਗਿਆ ਨਾ ਰੱਬ ਦੀ ਨਸ਼ੁਕਰੀ ਨਾ ਕਰੇ ਪਤਾ ਰੱਬ ਨੇ ਡਿੱਗਿਆ ਤੈਨੂੰ ਉਠਾਲਣ ਵਾਸਤੇ ਆ ਅਸੀਂ ਵੇਖੀ ਅੱਲਾਹ ਦੀ ਰਹਿਮਤ ਨਾਲ ਬੰਦੇ ਡਿੱਗੇ ਇੰਜ ਦੇ ਡਿੱਗੇ ਲੋਕ ਤਰਸ ਖਾਂਦੇ ਸਨ ਪਰ ਰੱਬ ਨੇ ਜਦੋਂ ਉਠਾਲਿਆ ਤੇ ਫਿਰ ਇੰਜ ਉਠਾਇਆ ਦੁਨੀਆ 'ਚ ਮਿਸਾਲ ਬਣ ਗਈ ਡਿੱਗਿਆ ਤੇ ਇੰਜ ਡਿੱਗਿਆ ਬੋਲੀਆਂ ਹੋ ਰਹੀਆਂ ਨੇ ਅੱਜ ਉਠਾਇਆ ਤੇ ਇੰਜ ਅੱਲਾ ਆਪਣੀ ਤੌਹੀਦ ਨਾਲ ਵਿਵਸਥਾ ਪੈ ਕਰਦੇ ਆਪਣੀ ਤੌਹੀਦ ਦੀ ਦਲੀਲ ਬਣਾਤੀ ਵਾ ਕਜ਼ਾਲਿਕਾ ਮਕਨਾ ਲਯੂਸਫ ਫਿਲ ਅਰਜ਼ ਵਲਨੁ ਅਲਮਹੂ ਮਿਨ ਤਾਵੀਲ ਅਲ ਅਹਾਦੀਸ ਬੀਬੀ ਨੇ ਫਿਰ ਆਪਣਾ ਰੰਗ ਖਿਲਾਰਿਆ ਇਹ ਤਾਂ ਅੱਜ ਹੀ ਖਾਲਦ ਅਗਲੀ ਵਾਰੀ ਦੱਸਣਾ ਪੈਣਾ ਬੀਬੀ ਨੇ ਕੀ ਕੀਤਾ ਨਹੀਂ ਹੁਣ ਹੋਣਾ ਨਹੀਂ ਕੰਮ ਫਿਰ ਗੱਲ ਖਿਲਰ ਜਾਣੀ ਫਲੰਮਾ ਬਲਗਾ
جناب یوسف علیہ الصلوۃ والسلام نو اللہ نے جد جوانیاں عطا فرمائیاں جوانیاں، ایک رب دا نبی جدی پشتی اس نو جمال دا شاہکار، دو جہاناں دے سردار دیاں گواہیاں پی گئیاں، ادا حسن سارے جہان نو تے ادا حسن کلے یوسف نو دیتا، غلامی دیاں کلفتاں ٹٹ گئیاں، غلامی دیاں تکلیفاں مک گئیاں، ہن شاہی گھر دے اندر آسائشاں نال پردے پین، حسن دے جلوے نکھر دے چلے آ رہن دے، بی بی ٹڈوں بے ایمان ہو گئی۔ میرے ساتھیو اپنے گھراں دیاں حفاظتیں اس حوالے نال کرن، اللہ دے سونے نبی دیاں باتاں دیاں حکمتاں، سرکار فرماندے تنہائی دے اندر غیر محرم عورت دے کول بندہ نہیں جا سکدا، جدوں کلے دو ہوندے نے تیسرا شیطان ہوندا، تیسرا شیطان بہکا دے گا۔ اے جناب یوسف دے ڈورے سٹن لگ گئی، کدے کسے بہانے میں یوسف تو دے بڑا سونا، یوسف تیری اکھاں بڑیاں سونیاں، یوسف تیری جوانی بڑی سونی، یوسف تیرا قد کاٹ بڑا سونا، تے جناب یوسف فرمانے بی بی نہ اکھاں پائیدار، نہ میں پائیدار، نہ میرا انگ انگ پائیدار، اوے کدی نہ آیا جسے اتے تے میرا داغ جنانو، جا تقدیر دھرے وچ گوراں تے کھاوے خاک تنانو، او بھی مٹی دی ٹھیری بن گئے نے، تے انہاں اکھاں نے بھی انہاں آزاں نے بھی مٹی دی ٹھیری بن جانا۔ بی بی دا ایک دن دن دا لگ گیا، جناب یوسف نو پیار نال پتیا کے لے آئی، دروازے بند کر دی چلی آ گئی، وَغَلَّقَتِ الْأَبْوَابَ وَقَالَتْ هَيْتَ لَكَ قَالَ مَعَاذَ اللَّهِ إِنَّهُ رَبِّي أَحْسَنَ مَثْوَايَ۔ دروازے بند کر دیتے، سات دروازے، قرآن نے ابواب دا لفظ بولے آئے، باب دی جمع ابواب، کنے دروازے قرآن نے تعداد نہیں دسی، مفسرین نے ٹامک ٹوئیاں ماریاں، سات دروازے بند کرتے تالے لگ گئے نے، آ کے اتھے ادھا رب پیا، بت پیا، سنم پیا، ادھے اتھے کپڑا دے دیتا، تے جناب یوسف نے برائی دی دعوت نے، کالت ہے تالک کال ماز اللہ، ہن بچن دی واہ کوئی نہیں، نسن پجن دا راہ کوئی نہیں۔ جناب یوسف پریشان کھڑے نے، فطرتی طور تے نیک، فطرتی طور تے نیک، رب دا نبی معصوم ہوندا، رب دا نبی معصوم ہوندا، اس معصوم جوان دے جدوں اس بدکار عورت نے اپنے حسن دے اپنے ساشاں دے جال سٹے، جناب یوسف پریشان کھڑے نے۔ مفسرین لکھ دینے جناب یعقوب سامنے آگئے تصورے چھ، اوہ پتر یوسف ایکھیں نبوت دی داغ چادروں داغ نہ لا دیمیں، ایدر یعقوب علیہ السلام رون دے کھڑے نے، ایدروں جناب ابراہیم دی آوازاں کرنا بیچارے ہیں، یوسف پتر ویکھیں اے نبوت دی چادرے کے دنوں داغ نہ لا دیں، جناب یوسف پریشانے کے ایدر بین دینے، کدے ایدر بین دینے، جناب یوسف نے واہ کوئی نہیں، میں جامعہ کڑے پاسے، اوہ نس جا یوسف ایس گناہوں تے، آیا جدوں آوازا بے وس ہو کے دوڑیا یوسف تے جس طرف دروازہ، ہر ہر تختے ہر جندرے تائیں تے ہاتف حکم سناوے، رستہ دیو محبوب میرے نو تے مت کوئی دیر لگاوے، جس دروازے پہنچنے حضرت تے تختے کھل دے جامن، اوے چھن چھن کر کے کفل تمامی تے اوپر زمین دے آمن۔ جناب یوسف دوڑے جا رہے ہیں مگر بی بی دوڑی جا رہی، جدو آخری دروازے تے پہنچے، واہ میرے اللہ توں بچاؤن تے آمیں، توں رکھن تے آمیں، توں محفوظ کرن تے آمیں، سارے اندیاں ساشاں نکام کر دن آئیں، چالے کھل گئے دروازے کھل دے جا رہے ہیں، جدو آخری دروازے تے پہنچے تھے بی بی دا پچھوں ہاتھ پہ گیا، کرتے دا پلو آ گیا، یوسف نے اگے نو کھچیا ہے نے پچھے نو کھچیا تھے کرتا پاٹ گیا، باہر نکلے سامنے عزیز مصر، یا عزیز مصر نو بیکیا کہ دی ہاں بے میں مر گئی، اللہ اکبر، اندر کچھ ہور تے باہر کچھ، دنیا نے بدل لگیاں دیر، دنیا نہیں بن دی بندے دی، اے بندہ اے جانی دنیا دا، کر لوک بنائی پھر دینے،
ਇਹ ਅੱਡਾ ਏ ਫਾਨੀ ਦੁਨੀਆ ਦਾ, ਕੱਲ ਵਾਰਸ ਦੋ ਵਿਰਾਸਤ ਦੇ ਆਪਸ ਵਿੱਚ ਲੜਦੇ ਵੇਖੇ ਮੈਂ, ਇੱਕ ਦੂਜੇ ਨੂੰ ਗਲੋਂ ਹੱਥੀ ਪੱਗੋ ਹੱਥੀ ਫੜਦੇ ਵੇਖੇ ਮੈਂ। ਆ ਟੋਏ ਟਿੱਬੇ ਤੇਰੇ ਨੇ, ਆ ਪੱਧਰ ਧਰਤੀ ਮੇਰੀ ਆ, ਇੱਕ ਕਵੇ ਇਹ ਮੇਰੀ ਆ ਤੇ ਦੂਜਾ ਕਵੇ ਇਹ ਮੇਰੀ ਆ। ਜ਼ਮੀਨ ਕਿਹਾ ਫਕੀਰ ਮੀਆਂ, ਇਹ ਤਾਂ ਦੋਵੇਂ ਵਿੱਚ ਅਨੇਰੇ ਨੇ, ਨਾ ਮੈਂ ਇਹਦੀਆਂ ਨਾ ਮੈਂ ਇਹਦੀਆਂ, ਇਹ ਤਾਂ ਦੋਵੇਂ ਬੰਦੇ ਮੇਰੇ ਨੇ। ਦੁਨੀਆਂ ਬਦਲ ਗਈ ਜਨਾਬ, ਯੂਸਫ ਬਾਰੰਗ ਦਾ ਰੰਗ ਉੱਡ ਗਿਆ। ਇਹ ਕਹਿਣ ਲੱਗੀ ਮੇਰੇ ਇੱਜ਼ਤ ਨੂੰ ਹੱਥ ਪਾਇਆ, ਬੜੀ ਹਿੰਮਤ ਨਾਲ ਬੜੀ ਨਸ ਭੱਜ ਕੇ ਮੈਂ ਬਚੀ। ਆਪ ਹੀ ਸਜ਼ਾ ਵੀ ਸੁਣਾਤੀ, ਜਿਹੜਾ ਬੰਦਾ ਤੇਰੀ ਇੱਜ਼ਤ ਨੂੰ ਹੱਥ ਪਾਵੇ ਉਹਨੂੰ ਸਜ਼ਾ ਕੀ ਦੇਣੀ ਚਾਹੀਦੀ? ਜਾਂ ਉਹਨੂੰ ਕੈਦ ਕਰ ਦਿੱਤਾ ਜਾਏ, ਜਾਂ ਉਹਨੂੰ ਸਖ਼ਤ ਤਰੀਨ ਸਜ਼ਾ ਦਿੱਤੀ ਜਾਏ। ਜਨਾਬ ਯੂਸਫ ਨੇ ਆਖਿਆ ਮੈਂ ਤੇ ਕੁਝ ਨਹੀਂ ਆਖਿਆ, ਸਾਰਾ ਕੰਮ ਹੀ ਇਹਦਾ ਹੈ। ਉਹ ਇਹਦੇ ਤੇ ਇਲਜ਼ਾਮ ਆ ਲਾ ਰਹੀ। ਜਨਾਬ ਯੂਸਫ ਆਪਣੀ ਬਰੀਅਤ ਦੀ ਗੱਲ ਪੈ ਕਰ ਦੇਣ ਤੇ ਮਾਲਕ ਪਰੇਸ਼ਾਨ ਹੋ ਗਿਆ। ਅਜ਼ੀਜ਼ ਹੈ ਮਿਸਰ ਦੇ ਹੋਸ਼ ਉੱਡ ਗਏ, ਹੁਣ ਕੀ ਕਰਾਂ? ਔਰਤ ਦੀ ਗੁੱਤ ਪਿੱਛੇ ਮਾਤੇ ਮੈਨੂੰ ਬਦਨਾਮ ਕਰ ਦੇਗੀ, ਮਾਸੂਮ ਬੱਚੇ ਦੇ ਖਿਲਾਫ ਗੱਲ ਹੋ ਰਹੀ, ਨਾਲੇ ਚਿਹਰੇ ਤੇ ਗੁੱਸਾ ਵੀ ਆ ਰਿਹਾ। ਮੈਂ ਪੁੱਤਰ ਬਣਾਇਆ, ਮੈਨੂੰ ਇੱਜ਼ਤ ਦਿੱਤੀ ਤੇ ਇਹਨੇ ਕੀ ਕੀਤਾ? ਅੱਲਾਹ ਫਰਮਾਉਂਦੇ ਵਾ ਸ਼ਾਹਿਦਾ ਸ਼ਾਹਿਦੁਨ ਮਿਨ ਅਹਲਿਹਾ ਇਨਕਾਨ ਕਮੀਸੁਹੁ ਖੁਦਾ ਮਿਨ ਕੁਬੁਲਿਨ ਫਸਾਦਕਤ ਵਾਹੁਵਾ ਮਿਨ ਅਲਕਾਜ਼ਿਬੀਨ ਵਾ ਇਨਕਾਨ ਕਮੀਸੋ ਕੁਦਾ ਮਿਨ ਦੋਬੋਰਿਨ ਫਕਾਜ਼ਬਤ ਵਾਹਵਾ ਮਿਨ ਸਾਦਕੀਨ। ਜੇ ਕਮੀਜ਼ ਅੱਗਿਓਂ ਫਟਿਆ ਹੋਇਆ ਫਿਰ ਇਹ ਸੱਚੀ ਤੇ ਯੂਸਫ ਝੂਠਾ, ਤੇ ਜੇ ਕਮੀਜ਼ ਪਿੱਛੋਂ ਫਟਿਆ ਹੋਇਆ ਤੇ ਫਿਰ ਇਹ ਝੂਠੀ ਯੂਸਫ ਸੱਚਾ ਹੈ। ਸਿਆਣੇ ਬੰਦੇ ਸਿਆਣੀ ਗੱਲ ਕਰਦੇ ਨੇ, ਫਲੰਮਾ ਰਾ ਕਮੀਸੋ ਕੁਦਾ ਮਿਨ ਦੋਬੋਰਿਨ, ਜਦੋਂ ਕਮੀਜ਼ ਵੇਖਿਆ ਤੇ ਕਮੀਜ਼ ਦਾ ਪਿਛਲਾ ਪੱਲਾ ਫਟਿਆ ਹੋਇਆ। ਕਾਲਾ ਇੰਨਾ ਹੂ ਮਿਨ ਕਈ ਦੇ ਕੁੰਨ ਇੰਨਾ ਕਈ ਦਾ ਕੁੰਨ ਆਜ਼ੀਮ, ਇਹ ਤੇਰੀਆਂ ਸਾਸ ਨੇ ਬੀਬੀ, ਤੇਰਾ ਮਕਰ ਹੈ ਤੇ ਬੀਬੀਆਂ ਦੇ ਮਕਰ ਬੜੇ ਭੈੜੇ ਹੁੰਦੇ ਨੇ। ਤੇ ਜਨਾਬ ਯੂਸਫ ਆਰਿਜ਼ ਅਨਹਾਜ਼ਾ ਵਸਤਗਫਰੀ ਲੇ ਜ਼ੰਬੇ ਕੇ, ਇਨਸਾਫ ਕਰਨ ਵਾਲੇ ਬੰਦੇ ਇਨਸਾਫ ਕਰਨਾ ਹੁੰਦਾ ਤੇ ਬੜਾ ਔਖਾ। ਇੱਕ ਪਾਸੇ ਮਲਕਾ ਏ ਬੇਗਮ ਏ ਤੇ ਮਲਕਾ ਦਾ ਬੇਗਮਾਂ ਦੇ ਅਸਰ ਵੀ ਬੜੇ ਹੁੰਦੇ ਨੇ। ਇਹਦੇ ਸਾਹਮਣੇ ਬੰਦਾ ਤੇ ਕੰਨ ਨਹੀਂ ਹਿਲਾਉਂਦਾ, ਤੁਹਾਡਾ ਤੇ ਪਤਾ ਨਹੀਂ, ਤੁਸੀਂ ਤਾਂ ਤਕੜੇ ਬੰਦੇ ਹੋਵੇ, ਜੱਟ ਜ਼ਮੀਨਦਾਰ ਕੁੱਟ ਫਾੜ ਲੈਂਦੇ, ਅਸੀਂ ਤਾਂ ਇਸ ਮੈਦਾਨ 'ਚ ਇੱਦਾਂ ਦਾ ਹੀ ਸਾਡਾ ਤਾਂ ਕੰਮ ਹੈ। ਤੁਹਾਡਾ ਵੀ ਇੱਦਾਂ ਇਵੇਂ ਭਰਮ ਹੀ ਬਣਿਆ ਫਿਰਦਾ, ਅੱਲਾ ਸਾਰਿਆਂ ਦਾ ਭਰਮ ਹੀ ਬਣਾਈ ਰੱਖੇ ਬਸ। ਜਿੱਡਾ ਬੜਾ ਬਾਹਰ ਬੰਦਾ ਫੰਨੇਗਾ, ਬਾਹਰ ਨਹੀਂ ਘਰ ਜਾ ਕੇ ਕੰਨ ਵੀ ਨਹੀਂ ਹਿਲਾਉਂਦਾ ਹੈਗਾ। ਇਹ ਠੀਕ ਹੈ ਜੀ, ਹੁਣ ਇਹ ਅਜ਼ੀਜ਼ ਹੈ ਮਿਸਰ ਦੀ ਬੇਗਮ, ਉਹਦੇ ਵਾਸਤੇ ਫੈਸਲਾ ਔਖਾ, ਲੇਕਿਨ ਉਹਨੇ ਆਖਿਆ ਵੀ ਨਹੀਂ ਯਾਰ, ਪਰਖਣ ਦਾ ਰਾਹ ਤੈਨੂੰ ਦੱਸ ਦਿੰਦਾ ਤੇ ਫੈਸਲਾ ਤੇਰੇ ਜ਼ਮੀਰ ਨੇ ਕਰਨਾ। ਜਦੋਂ ਪਰਖਿਆ ਤੇ ਯੂਸਫ ਸੱਚਾ ਨਿਕਲਿਆ, ਫਿਰ ਉਹ ਗੱਲ ਰੱਖੀ ਨਹੀਂ, ਕਹਿਣਗੇ ਯੂਸਫ ਯਾਰ ਮਿੱਟੀ ਪਾ ਤੇ ਛੱਡ ਪਰੇ, ਮੁੜ ਕੇ ਗੱਲ ਹੀ ਨਾ ਕਰੀ। ਗੈਰਤਾਂ ਵਾਲੇ ਬੰਦੇ ਕੁੱਕੜੀ ਤਰ੍ਹਾਂ ਮਿੱਟੀ ਪੁੱਟ ਪੁੱਟ ਕੇ ਘਰ 'ਚ ਨਹੀਂ ਪਾਉਂਦੇ, ਉਹਨੂੰ ਸਿਰ 'ਚ ਨਹੀਂ ਪਾਉਂਦੇ, ਉਹਨੂੰ ਦਬਾਉਂਦੇ ਨੇ। ਯੂਸਫ ਆ ਰਹੇ ਜਨਹਾਜ਼ਾ, ਯੂਸਫ ਯਾਰ ਤੇ ਮਿੱਟੀ ਪਾ ਛੱਡ ਪਰੇ, ਗੱਲ ਹੀ ਨਾ ਕਰੀ। ਤੇ ਉਹਨੂੰ ਕਹਿਣਗੇ ਵਸਤਗ ਫਰੀਲ ਜ਼ੰਬਿਕ, ਆਪਣੇ ਗੁਨਾਹ ਤੋਂ ਤੌਬਾ ਕਰ, ਮਾਫੀ ਮੰਗ, ਇੰਨਾ ਕਿ ਕੁੰਨ ਤੇ ਮਿਨਲ ਖਾਤੇ ਹੀ, ਤੇਰਾ ਹੀ ਵਾਧਾ, ਤੇਰੀ ਗਲਤੀ ਆ ਸਾਰੀ। ਹੁਣ ਜੇ ਇੰਨੀ ਗੱਲ ਕਹੀ ਤਾਂ ਦੁਸ਼ਮਣੀ ਅੱਗੇ ਨਾਲੋਂ ਵੱਧ ਗਈ ਵੀ ਮੈਂ ਕਾਮਯਾਬੀ ਨਾ ਹੋਈ, ਆਪਣੇ ਖਾਮਦ ਦੀ ਨਿਗਾਹ 'ਚ ਗਿਰ ਵੀ ਗਈ ਤੇ ਬੇਇੱਜ਼ਤੀ ਵੀ ਕਰਾ ਲਈ। ਹੁਣ ਆਹ ਵੇਖ, ਇਹਦੇ ਨਾਲ ਨਿਬੜਨਾ ਜ਼ਰੂਰ ਹੈ, ਅੱਲਾਹ ਅਕਬਰ, ਰਹਿਣਾ ਵੀ ਉਸੇ ਘਰ 'ਚ ਰਾਤ ਦਿਨ ਉੱਥੇ। ਅੱਜ ਤੇ ਬੇਗਮ ਦੀ ਗੱਲ ਦਾ ਅਸਰ ਨਹੀਂ ਹੋਇਆ, ਹੋ ਸਕਦਾ ਕੱਲ ਨੂੰ ਅਸਰ ਹੋ ਜਾਏ, ਪਰ ਮੇਰੇ ਅੱਲਾ ਨੇ ਉਸੇ ਮਾਹੌਲ ਵਿੱਚ ਰੱਖ ਕੇ ਆਪਣੇ ਨਬੀ ਨੂੰ ਮਹਿਫੂਜ਼ ਰੱਖਿਆ। ਆਪਣੀ ਇੱਜ਼ਤ ਬਚਾਉਣ ਵਾਸਤੇ ਅੱਲਾ ਦਾ ਨਬੀ ਦੁਆਵਾਂ ਮੰਗਦਾ, ਯਾ ਅੱਲਾ ਡੈਣ ਕੋਲ ਮੈਨੂੰ ਬਚਾ ਲਾ, ਪਰ ਮੈਨੂੰ ਜੇਲ੍ਹ 'ਚ ਭੇਜ ਦੇ। ਅੱਲਾ ਦਾ ਨਬੀ ਜੇਲ੍ਹ 'ਚ ਵੀ ਚਲਾ ਗਿਆ। ਇਹ ਹੁਣ ਜੇਲ੍ਹ ਦੀਆਂ ਗੱਲਾਂ ਫਿਰ ਖਾਲਦੇ, ਫਿਰ ਕਹਿੰਦਾ ਹਜੇ ਚਲਾਈ ਰੱਖੋ, ਨਹੀਂ ਗੱਲ ਬਣਨੀ ਨਹੀਂ ਹੁਣ ਇੱਦਾਂ, ਇਨਸ਼ਾਅੱਲਾ ਇੱਥੋਂ ਫਿਰ ਅੱਗੇ ਸੁਣਾਵਾਂਗੇ। ਅੱਲਾ ਵਾਹਦਹੁ ਲਾ ਸ਼ਰੀਕ ਨੇ ਜਨਾਬ ਯੂਸਫ ਨੂੰ ਮਿਸਰ ਦੇ ਤਖ਼ਤ ਤੇ ਬਹਾ ਦਿੱਤਾ। ਇਹ ਗੱਲਾਂ ਵਿੱਚ ਬਹੁਤ ਰਹਿੰਦੇ ਜਨਾਬ, ਯਾਕੂਬ ਦੀ ਔਲਾਦ ਦਾ ਮਿਸਰ ਵਿੱਚ ਆਉਣਾ, ਮਿਸਰ ਕਣਕ ਦਾ ਕਾਲ ਪੈਣਾ, ਜਨਾਬ ਯੂਸਫ ਦਾ ਵਜ਼ੀਰੇ ਖਜ਼ਾਨਾ ਬਣਨਾ, ਇਹ ਇਨਸ਼ਾਅੱਲਾ ਫਿਰ ਅਗਲੀ ਮਜਲਿਸ ਦੱਸਾਂਗੇ। ਮੈਂ ਸਿਰਫ ਆਪਣੀ ਜਿਹੜੀ ਇਬਤਦਾਈ ਤਮਹੀਦੀ ਬਾਤ ਸੀ ਉਹ ਲੱਗਾ ਸਮੇਟਣ। ਅੱਜ ਜਦੋਂ ਸਾਹਮਣੇ ਆਇਆ ਨਾ ਅਜ਼ੀਜ਼ ਏ ਮਿਸਰ ਦੇ ਕਣਕ ਲੈਣ ਵਾਸਤੇ ਔਲਾਦ ਏ ਯਾਕੂਬ, ਤੇ ਅਜ਼ੀਜ਼ ਏ ਮਿਸਰ ਨੇ ਪੁੱਛਿਆ ਤੁਹਾਨੂੰ ਪਤਾ ਤੁਸੀਂ ਯੂਸਫ ਨਾਲ ਕੀ ਕੀਤਾ ਸੀ?
ਇੰਜ ਜਿਵੇਂ ਬਿਜਲੀ ਦੀ ਤਾਰ ਲੱਗੀ ਨੇ, ਝਟਕਾ ਲੱਗਿਆ। ਪਿਓ ਐਡੀ ਪੁਰਾਣੀ ਗੱਲ, ਉਹ ਗੱਲ ਦਾ ਯੂਸਫ ਨੂੰ ਪਤਾ ਜਾਂ ਸਾਨੂੰ ਪਤਾ ਜਾਂ ਰੱਬ ਨੂੰ ਪਤਾ, ਅਜ਼ੀਜ਼ ਮਿਸਰ ਨੂੰ ਕਿਵੇਂ ਪਤਾ ਲੱਗ ਗਿਆ? ਦੂਆ ਕਹਿੰਦਾ ਯਾਰ ਕਿਤੇ ਇਹੀ ਨਾ ਹੋਵੇ। ਉਹ ਕਹਿਣ ਲੱਗੇ ਅਕਲ ਦੀ ਗੱਲ ਕਰ, ਅਸੀਂ ਤਾਂ ਗੁਲਾਮ ਬਣਾ ਕੇ ਵਿੱਚ ਆ, ਬਰਦੇ ਵੀ ਕਿਤੇ ਅਜ਼ੀਜ਼ ਮਿਸਰ ਬਣੇ ਨੇ। ਕਹਿੰਦਾ ਯਾਰ ਹੋਵੇ ਨਾ ਤੇ ਲੱਗਦਾ ਮੈਨੂੰ ਉਹੀ ਹੈ। ਤੇ ਕੁਰਾਨ ਫਿਰ ਉਹਦੇ ਕੌਲ ਨਕਲ ਕੀਤੇ ਨੇ, ਕਾਲੂ ਆ ਇੰਨਾ ਕਲ ਅੰਤਾ ਯੂਸਫ, ਕਹਿਣ ਲੱਗੇ ਸਾਨੂੰ ਤੇ ਤੂੰ ਹੀ ਯੂਸਫ ਲੱਗਣਾ ਹੈ। ਕਹਿਣ ਲੱਗੇ ਕਾਲ ਆਨਾ ਯੂਸਫ ਵਹਾਜ਼ਾ ਖੀ, ਮੈਂ ਯੂਸਫ ਹਾਂ ਤੇ ਆ ਜੇ ਮੇਰਾ ਭਾਈ ਬਿਨਿਆਮੀਨ। ਮੂੰਹ ਵਿੱਚ ਉਂਗਲਾਂ ਪੈ ਗਈਆਂ, ਪਰੇਸ਼ਾਨੀਆਂ ਲੱਗ ਗਈਆਂ, ਅਸਾਂ ਯੂਸਫ ਦੇ ਬੜੇ ਜ਼ੁਲਮ ਕੀਤੇ, ਪਤਾ ਨਹੀਂ ਅੱਜ ਸਾਡੇ ਕੋਲ ਬਦਲੇ ਕਿਵੇਂ ਲਏਗਾ, ਪਤਾ ਨਹੀਂ ਸਾਨੂੰ ਕੀ ਸਜ਼ਾਵਾਂ ਦੇਵੇਗਾ। ਹੈਰਾਨੀਆਂ ਵੀ ਬੜੀਆਂ ਲੱਗ ਗਈਆਂ, ਹੈਰਾਨੀਆਂ ਇਸ ਗੱਲ ਦੀਆਂ, ਅਸਾਂ ਗੁਲਾਮ ਬਣਾ ਕੇ ਵਿੱਚ ਆਏ ਤੇ ਅਜ਼ੀਜ਼ ਏ ਮਿਸਰ ਕਿਵੇਂ ਬਣ ਗਿਆ? ਕਹਿਣ ਲੱਗੇ ਯਾਰ ਇਹ ਸੋਹਣਾ ਬੜਾ ਏ, ਆਪਣੇ ਹੁਸਨੋ ਜਮਾਲ ਦੀ ਬੁਨਿਆਦ ਉੱਤੇ ਅਜ਼ੀਜ਼ ਏ ਮਿਸਰ ਬਣਿਆ। ਕੁਝ ਕਹਿਣ ਲੱਗੇ ਅਕਲ ਵਾਲਾ ਬੜਾ ਏ, ਆਪਣੇ ਅਕਲ ਦੀ ਬੁਨਿਆਦ ਉੱਤੇ ਅਜ਼ੀਜ਼ ਏ ਮਿਸਰ ਬਣਿਆ। ਜਨਾਬ ਏ ਯੂਸਫ ਦੀਆਂ ਚੀਖਾਂ ਨਿਕਲ ਗਈਆਂ, ਫਰਮਾਇਆ ਨਾ ਨਾ ਮੇਰੇ ਭਾਈ, ਨਾ ਮੇਰੀ ਅਕਲ ਦਾ ਕਮਾਲ ਏ, ਨਾ ਮੇਰੀ ਸ਼ਕਲ ਦਾ ਕਮਾਲ ਏ, ਕਦ ਮੰਨ ਅੱਲਾਹ ਅਲੈਨਾ, ਇਹ ਤੇ ਅਰਸ਼ਾਂ ਵਾਲੇ ਰੱਬ ਦੀਆਂ ਰਹਿਮਤਾਂ ਦੇ ਕਮਾਲ ਨੇ, ਜਿਹਨੇ ਮੰਡੀਆਂ ਦੇ ਅੰਦਰ ਵਿਕਣੇ ਵਾਲੇ ਗੁਲਾਮ ਨੂੰ ਅਜ਼ੀਜ਼ ਏ ਮਿਸਰ ਬਣਾ ਦਿੱਤਾ ਏ। ਤੇ ਔਲਾਦ ਏ ਪੈਗੰਬਰ ਨੇ ਹੱਥ ਬੰਨ ਲੈ, ਕਾਲੂ ਤੱਲਾਹੀ ਲਕਦ ਆਸਰ ਕੱਲਾਹੁ ਅਲੈਨਾ, ਯੂਸਫ ਅੱਲਾ ਦੀ ਕਸਮ ਅੱਜ ਮੰਨ ਗਏ, ਅੱਲਾ ਨੇ ਤੈਨੂੰ ਸਾਡੇ ਨਾਲੋਂ ਵਧਾ ਦਿੱਤਾ ਏ, ਅਸੀਂ ਸ਼ੈਤਾਨ ਦੇ ਪਟਕਾਇਆ ਪਟਕ ਗਏ, ਅੱਲਾ ਨੇ ਤੈਨੂੰ ਵਧਾ ਦਿੱਤਾ ਤੇ ਅਸੀਂ ਮੰਨ ਲਿਆ ਏ। ਤੇ ਜਨਾਬ ਯੂਸਫ ਕਹਿੰਦੇ ਜੇ ਤੁਸੀਂ ਮੰਨ ਲਿਆ ਭਾਈ ਹੋ ਤੇ ਮੈਂ ਤੁਹਾਨੂੰ ਫਿਰ ਮਾਫ ਕਰ ਦਿੱਤਾ ਏ। ਜਦੋਂ ਭਾਈ ਮਨ ਹਾਰ ਮੰਨ ਲੈਣ ਭਰਾ, ਫਿਰ ਬੂਥੀਆਂ ਸਿੱਧੀਆਂ ਕਰ ਲਿਆ ਕਰੋ। ਕਈ ਬੜੇ ਭੈੜੇ ਬੰਦੇ ਦੇਖੇ ਨੇ, ਹਾਰ ਮੰਨਣ ਦੇ ਬਾਵਜੂਦ ਵੀ ਭਰਾ ਨੂੰ ਮਾਫ ਕਰਨ, ਭਰਾਵਾਂ ਨੂੰ ਮਾਫ ਕਰਨਾ ਇਹ ਨਬੀਆਂ ਦੀ ਸੁਨਤ ਹੈ। ਹਾਰ ਮੰਨ ਲਈ, ਉਹਨੇ ਕਿਹਾ ਬਸ ਬਈ ਲਾ ਤਸਰੀਫ, ਕੋਈ ਬਦਲਾ ਨਹੀਂ, ਕੋਈ ਲੜਾਈ ਨਹੀਂ, ਜਾਓ ਮੈਂ ਸਭ ਤੋਂ ਸਭ ਨੂੰ ਮਾਫ ਕਰ ਦਿੱਤਾ। ਹੁਣ ਮੱਕੇ ਵਾਲਿਆਂ ਨੇ ਇੱਥੇ ਗੱਲ ਸੁੱਟੀ ਵੀ ਜਿਵੇਂ ਯੂਸਫ ਨੇ ਮਾਫ ਕੀਤਾ, ਹੁਣ ਘੱਟ ਯੂਸਫ ਨਾਲ ਵੀ ਨਹੀਂ ਹੋਈ, ਉਹ ਮਾਫ ਕੀਤੀ ਖੜਾ ਤੇ ਸੁਣਿਆ ਸਾਰੇ ਤੇਰੇ ਹੀ ਆਪਣੇ ਨੇ, ਸਾਨੂੰ ਉਮੀਦ ਹੈ ਤੁਸੀਂ ਸਾਨੂੰ ਵੀ ਇਵੇਂ ਹੀ ਮਾਫ ਕਰ ਦੋਗੇ। ਅੱਲਾ ਦੇ ਸੋਹਣੇ ਮਹਬੂਬ ਨੇ ਫਰਮਾਇਆ ਮੱਕੇ ਵਾਲਿਓ, ਯੂਸਫ ਤੇ ਕੱਲਾ ਰੱਬ ਦਾ ਨਬੀ ਸੀ, ਮੈਂ ਰੱਬ ਦਾ ਨਬੀ ਵੀ ਹਾਂ ਤੇ ਖਾਤਮ ਨਬੀਯੀਨ ਵੀ ਹਾਂ, ਉਹ ਤੇ ਕੱਲਾ ਰੱਬ ਦਾ ਪੈਗੰਬਰ ਏ, ਮੈਂ ਰੱਬ ਦਾ ਪੈਗੰਬਰ ਵੀ ਹਾਂ ਤੇ ਰਹਿਮਤ ਲਿਲ ਆਲਮੀਨ ਵੀ ਹਾਂ। ਅੰਤੁਮ ਤੁਲਕਾ ਲਾ ਤਸਰੀਬ ਅਲੈਕੁਮ ਅਲਯੌਮ। ਰਾਣਾ ਅਬਦੁਲ ਸ਼ਕੂਰ ਮਾਸ਼ਾਅੱਲਾ ਸਾਡਾ ਬੱਚਾ ਜੀ, ਬੜਾ ਮਾਸ਼ਾਅੱਲਾ ਮੁਤਹਰਕ ਸਾਥੀ ਅੱਲਾ ਦੇ ਫਜ਼ਲ ਨਾਲ, ਉੱਥੇ ਉਮਰੇ ਤੇ ਗਿਆ ਤੇ ਇਹਦੇ ਰਾਬਦੇ ਨਾਲ ਬੀਬੀਆਂ ਦੇ ਵੀ ਟੈਲੀਫੋਨ ਆਇਆ, ਮੈਂ ਮੱਕੇ ਦੀ ਬਾਜੀ ਬੋਲਦੀ ਪਈ ਹਾਂ, ਮੈਨੂੰ ਰਾਣੇ ਅਬਦੁਲ ਸ਼ਕੂਰ ਨੇ ਦੱਸਿਆ ਵੀ ਸਾਹਿਬ ਸਾਹਿਬ ਆਏ ਨੇ ਮਦੀਨੇ 'ਚ, ਵੀ ਕਹਿੰਦੇ ਕਿ ਬਾਜੀ ਮਿਲੇਗੀ। ਮੈਂ ਕਿਹਾ ਬਾਜੀਆਂ ਨਾਲ ਤਾਰਫ ਕਰਾ ਕੇ ਗਿਆ, ਕਿਸੇ ਵੀਰ ਨਾਲ ਵੀ ਕਰਾਉਂਦਾ। ਬੜੇ ਬੜੇ ਨੇਕ ਬੀਬੀਆਂ ਮਾਸ਼ਾਅੱਲਾ, ਫਿਰ ਬੜੇ ਬੜੇ ਨੇਕ ਬੰਦੇ, ਇਹਦੇ ਤਾਰਫ ਨਾਲ ਹੀ ਮੰਡੀ ਬਾਉਦੀਨ ਦੇ ਸਾਥੀ ਜਿਹਨਾਂ ਨੇ ਕਿਤੇ ਤਕਰੀਰਾਂ ਸੁਣੀਆਂ ਸਨ, ਨੈੱਟ 'ਤੇ ਕਿਤੇ ਵੇਖੀਆਂ ਨੇ, ਉਹਨਾਂ ਦਾ ਟੈਲੀਫੋਨ ਆਇਆ ਜੀ ਸਾਨੂੰ ਜੀ ਰਾਣਾ ਅਬਦੁਲ ਸ਼ਕੂਰ ਨੇ ਦੱਸਿਆ ਤੁਸੀਂ ਆਇਓ ਕਿੱਥੇ। ਮੈਂ ਕਿਹਾ ਮਦੀਨੇ ਜੀ, ਅਸੀਂ ਆਉਣਾ ਜੀ ਖਾਣਾ ਇਕੱਠਿਆਂ ਰਲ ਕੇ ਖਾਣਾ, ਰਿਆਜ਼ ਤੋਂ ਚੱਲੇ ਵਿਚਾਰੇ ਉੱਥੇ ਪਹੁੰਚੇ। ਬਾਰੇ ਬੱਚੇ ਦੀ ਮਾਸ਼ਾਅੱਲਾ, ਇਹ ਤੁਹਾਨੂੰ ਐਵੇਂ ਇੱਥੇ ਲੱਗਦਾ ਕਮਲਾ ਰਮਲਾ ਜਿਹਾ ਬੱਚਾ, ਬੜਾ ਮਾਸ਼ਾਅੱਲਾ ਸਲਾਹੀਤ ਵਾਲਾ, ਅੱਲਾ ਦੇ ਫਜ਼ਲ ਕਰਮ, ਅੱਲਾ ਇਹਨੂੰ ਹੋਰ ਇੱਜ਼ਤਾਂ ਅਤਾ ਫਰਮਾਏ, ਅੱਲਾ ਇਸ ਨੂੰ ਕਾਮਯਾਬੀਆਂ ਦੇਵੇ। ਅੱਲਾ ਦੇ ਸੋਹਣੇ ਮਹਬੂਬ ਨੇ ਫਰਮਾਇਆ ਤੇ ਕੱਲਾ ਰੱਬ ਦਾ ਨਬੀ ਏ, ਮੈਂ ਖਾਤਮ ਨਬੀਯੀਨ ਵੀ ਹਾਂ, ਉਹ ਤੇ ਕੱਲਾ ਰੱਬ ਦਾ ਪੈਗੰਬਰ ਏ, ਮੈਂ ਰੱਬ ਦਾ ਪੈਗੰਬਰ ਵੀ ਹਾਂ ਤੇ ਰਹਿਮਤੁਲ ਲਿਲ ਆਲਮੀਨ ਵੀ ਹਾਂ। ਅੰਤੁਮ ਤੁਲਕਾ ਲਾ ਤਸਰੀਬ ਅਲੈਕੁਮ ਅਲਯੌਮ, ਜਾ ਮੈਂ ਸਾਰਿਆਂ ਨੂੰ ਆਜ਼ਾਦੀਆਂ ਦੇ ਦਿੱਤੀਆਂ, ਅੱਜ ਕਿਸੇ ਕੋਲੋਂ ਬਦਲਾ ਨਹੀਂ ਲਿਆ ਜਾਏਗਾ। ਮੇਰੇ ਅੱਲਾ ਦੇ ਸੋਹਣੇ ਮਹਬੂਬ ਸਲਾਹ ਨੇ ਤਾਂ ਫੈਸਲੇ ਕਰ ਦਿੱਤੇ ਤੇ ਫਰਮਾਇਆ ਹੋ ਬੈਤੁੱਲਾ ਦੀ ਚਾਬੀ ਵਾਲਾ ਕਿੱਧਰ ਹੈ? ਗੱਲ ਜ਼ਿਹਨ 'ਚ, ਉਹ ਚਾਬੀ ਵਾਲਾ ਕਿੱਧਰ ਦੇ? ਉਸਮਾਨ ਬਿਨ ਤਲਾ ਮੁਸਲਮਾਨ ਹੋ ਚੁੱਕਿਆ, ਤਿੰਨ ਬੰਦੇ ਇਕੱਠੇ ਮੁਸਲਮਾਨ ਹੋਏ, ਜਨਾਬ ਏ ਉਸਮਾਨ, ਜਨਾਬ ਏ ਖਾਲਿਦ ਬਿਨ ਵਲੀਦ ਤੇ ਜਨਾਬ ਏ ਅਮਰ ਬਿਨ ਆਸ। ਮੱਕਾ ਫਤਿਹ ਹੋਣ ਤੋਂ 10-11 ਮਹੀਨੇ ਪਹਿਲੇ ਮੁਸਲਮਾਨ ਹੋ ਗਏ, ਜਨਾਬ ਏ ਉਸਮਾਨ ਅੱਲਾ ਦੇ ਸੋਹਣੇ ਨਬੀ ਦੇ ਨਾਲ ਆਏ। ਅੱਲਾ ਦੇ ਸੋਹਣੇ ਨਬੀ ਨੇ ਫਰਮਾਇਆ ਬੈਤੁੱਲਾ ਦੀ ਚਾਬੀ ਵਾਲਾ ਕਿੱਧਰ? ਜਨਾਬ ਏ ਉਸਮਾਨ ਦੇ ਜਿਸਮ ਤੇ ਕਪਕ ਪੀ ਤਾਰੀ, ਅੱਖਾਂ ਵਿੱਚੋਂ ਆਸੂਆਂ ਦੀਆਂ ਝੜੀਆਂ ਲੱਗੀਆਂ ਹੋਈਆਂ ਨੇ। ਜਨਾਬ ਏ ਉਸਮਾਨ ਦਾ ਭਰਾ ਚਾਬੀ ਲੈ ਕੇ ਆਇਆ, ਕਹਿਣ ਲੱਗਿਆ ਸੋਹਣਿਆ
ਆ ਚਾਬੀ ਅੱਲਾ ਦੇ ਸੋਹਣੇ ਮਹਬੂਬ ਨੇ ਚਾਬੀ ਇੰਜ ਲਹਿਰਾਈ ਫਰਮਾਇਆ ਉਸਮਾਨ ਇੱਧਰ ਨਜ਼ਰ ਮਾਰ ਇੱਧਰ ਨਜ਼ਰ ਮਾਰ ਮੈਂ ਮੰਗਦਾ ਸਾਂ ਤੂੰ ਚਾਬੀ ਮੈਨੂੰ ਨਹੀਂ ਸੀ ਦਿੱਤੀ ਮੈਂ ਤੈਨੂੰ ਆਖਿਆ ਸੀ ਕਿ ਮੇਰਾ ਰੱਬ ਇਹ ਚਾਬੀ ਮੈਨੂੰ ਅਤਾ ਕਰੇਗਾ ਅੱਜ ਵੇਖ ਮੇਰੇ ਰੱਬ ਨੇ ਚਾਬੀ ਮੈਨੂੰ ਦੇ ਦਿੱਤੀ ਅਲਹਮਦੁਲਿਲਾਹ ਵਾਹਦਾ ਸਾਦਾ ਕਵਾਦਾ ਨਸਰਾ ਅਬਦਾ ਹਾਜ਼ਮ ਅਲ ਅਹਜ਼ਾਬ ਵਾਹਦਾ ਜਨਾਬ ਅਬਾਸ ਨੇ ਵੇਖਿਆ ਸੋਹਣੇ ਨਬੀ ਦੇ ਹੱਥ ਵਿੱਚ ਚਾਬੀ ਆ ਗਈ ਕਹਿਣਗੇ ਸੋਹਣਿਆ ਚਾਬੀ ਮੈਨੂੰ ਦੇ ਦੋ ਬਨੂ ਹਾਸ਼ਮ ਦੀ ਸ਼ਾਨ ਹੋਰ ਵੱਧ ਜਾਏਗੀ ਅੱਗੇ ਸਿਕਾਇਆ ਤੁਲਹਾਜ ਜ਼ਮਜ਼ਮ ਦੀਆਂ ਜਿਹੜੀਆਂ ਮੁਖਤਾਰੀਆਂ ਨੇ ਸਾਡੇ ਕੋਲ ਨੇ ਜ਼ਮਜ਼ਮ ਦੀ ਤਕਸੀਮ ਸਾਡੇ ਕੋਲ ਹਾਜੀ ਨੂੰ ਪਾਣੀ ਅਸੀਂ ਪਿਲਾਉਂਦੇ ਹਾਂ ਬੈਤੁੱਲਾ ਦੀ ਚਾਬੀ ਆ ਜਾਏਗੀ ਚੌਧਰ ਨੂੰ ਹੋਰ ਪਰ ਲੱਗ ਜਾਣਗੇ ਜਨਾਬ ਅਲੀ ਉਲ ਮੁਰਤਜ਼ਾ ਨੇ ਹੱਥ ਵਧਾਇਆ ਸਰਕਾਰ ਇਹ ਚਾਬੀ ਮੈਨੂੰ ਦੇ ਦੋ ਜਨਾਬ ਅਲੀ ਰੱਬ ਦੇ ਨਬੀ ਦਾ ਚੱਚਾ ਜ਼ਾਦ ਭਾਈ ਵੀ ਏ ਤੇ ਰੱਬ ਦੇ ਨਬੀ ਦਾ ਦਾਮਾਦ ਵੀ ਏ ਤੁਹਾਨੂੰ ਪਤਾ ਜਦੋਂ ਦਾਮਾਦ ਮੁਤਾਲਬਾ ਕਰਦਾ ਸਸੁਰਾਲ ਵਾਲੇ ਆਪਣੀ ਜਾਨ ਵੇਚ ਕੇ ਵੀ ਉਹਦਾ ਮੁਤਾਲਬਾ ਪੂਰਾ ਕਰਦੇ ਨੇ ਜਨਾਬ ਅਲੀ ਕਹਿਣ ਲੱਗੇ ਸੋਹਣਿਆ ਚਾਬੀ ਮੈਨੂੰ ਦੇ ਦੋ ਅੱਲਾ ਨੇ ਜਬਰੀਲ ਅਮੀਨ ਨੂੰ ਭੇਜਿਆ ਜਬਰੀਲ ਜਾ ਕਿਤੇ ਮੇਰਾ ਮਹਬੂਬ ਆਪਣੇ ਰਿਸ਼ਤੇਦਾਰਾਂ ਨੂੰ ਚਾਬੀ ਨਾ ਦੇ ਦੇਵੇ ਫਰਮਾਇਆ ਸੋਹਣਿਆ ਇੰਜ ਨਹੀਂ ਕਰਨਾ ਅੰਤਾ ਉਦੁਲ ਅਮਾਨਾਤੀ ਇਲਾ ਅਹਲਿਹਾ ਸੋਹਣਿਆ ਜਿਹਦੀਆਂ ਅਮਾਨਤਾਂ ਨੇ ਉਹਦੇ ਕੋਲ ਜਾਣੀਆਂ ਚਾਹੀਦੀਆਂ ਨੇ ਅੱਲਾ ਦੇ ਸੋਹਣੇ ਨਬੀ ਨੇ ਫਰਮਾਇਆ ਉਸਮਾਨ ਮੇਰੇ ਸਾਹਮਣੇ ਆ ਉਸਮਾਨ ਸਾਹਮਣੇ ਆਇਆ ਫਰਮਾਇਆ ਉਸਮਾਨ ਤੇਰੀ ਬਰਾਦਰੀ ਨੇ ਤੈਨੂੰ ਚਾਬੀ ਦਿੱਤੀ ਤੇਰੇ ਕੋਲੋਂ ਚਾਬੀ ਖੋ ਲਈ ਗਈ ਅੱਜ ਤੈਨੂੰ ਆਮਨਾ ਦਾ ਸੋਹਣਾ ਯਤੀਮ ਚਾਬੀ ਦੇ ਰਿਹਾ ਹੈ ਕਿਆਮਤ ਦੀਆਂ ਦੀਵਾਰਾਂ ਤੱਕ ਤੇਰੇ ਕੋਲੋਂ ਕੋਈ ਚਾਬੀ ਨਹੀਂ ਖੋ ਸਕੇਗਾ ਜਿਹੜਾ ਚਾਬੀ ਖੋਏਗਾ ਜ਼ਾਲਮ ਕਹਿਲਵਾਏਗਾ ਵਾਹ ਉਸਮਾਨ ਤੇਰੇ ਮੁਕੱਦਰਾਂ ਦੇ ਕੁਰਬਾਨ ਜਾਵਾਂ ਕਈ ਬੀਬੀਆਂ ਦੁਆ ਦਿੰਦੀਆਂ ਨੇ ਦੁੱਧੋਂ ਨਿਹਾਓ ਪੋਤੋਂ ਬੜੋ ਇਹ ਦੋ ਦੁਆਵਾਂ ਵੀ ਦੁੱਧ ਵੀ ਦੇਵੇ ਰੱਬ ਪੁੱਤ ਵੀ ਦੇਵੇ ਤੇ ਪੋਤੇ ਵੀ ਦੇਵੇ ਅੱਲਾ ਦੇ ਨਬੀ ਨੇ ਉਸਮਾਨ ਦੇ ਮੁਤਲਕ ਐਸੀ ਗੱਲ ਕਰ ਦਿੱਤੀ ਇਹ ਨਸ ਸਭ ਦੀਆਂ ਨਸਲਾਂ ਭਾਵੇਂ ਮੁੱਕ ਜਾਣ ਜਨਾਬ ਉਸਮਾਨ ਦੀ ਨਸਲ ਕਿਆਮਤ ਤੱਕ ਨਹੀਂ ਮੁੱਕਣੀ ਹੈਗੀ ਫਰਮਾਇਆ ਉਸਮਾਨ ਕਿਆਮਤ ਦੀਆਂ ਦੀਵਾਰਾਂ ਤੱਕ ਤੁਹਾਡੇ ਕੋਲ ਕੋਈ ਚਾਬੀ ਨਹੀਂ ਲੈ ਸਕਦਾ ਜਿਹੜਾ ਚਾਬੀ ਲਏਗਾ ਜ਼ਾਲਮ ਕਹਿਲਵਾਏਗਾ ਇਹ ਮੈਂ ਤਕਰੀਰ ਗੱਲ ਤੇ ਕਰਨ ਦਾ ਸਾਂ ਵੀ ਅੱਜ ਵੀ ਚਾਬੀ ਉਸੇ ਖਾਨਦਾਨ ਵਿੱਚ ਹੈ ਤੇ ਲੇਕਿਨ ਜ਼ਹਿਰੀ ਬਾਤ ਇੱਕ ਦਿਨ ਅਖਬਾਰ 'ਚ ਖਬਰ ਲੱਗੀ ਨਵਾਬ ਵਕਤ 'ਚ ਇਹ 3 ਸਾਲ ਦੀ ਗੱਲ ਕਿ ਬੈਤੁੱਲਾ ਦੇ ਕਲੀਦ ਬਰਦਾਰ ਅਬਦੁਲ ਅਜ਼ੀਜ਼ ਸ਼ੈਬੀ ਬਿਮਾਰ ਨੇ ਉਹਨਾਂ ਵਾਸਤੇ ਦੁਆ ਕਰ ਲੈਣ ਸਿਹਤ ਦੇਵੇ ਯਕੀਨ ਹੋ ਗਿਆ ਵੀ ਚਾਬੀ ਉਹਨਾਂ ਕੋਲ ਹੀ ਹੈ ਉਹ ਫੌਤ ਹੋ ਗਿਆ ਫਿਰ ਉਹਨਾਂ ਦੇ ਅੱਗੇ ਬੇਟੇ ਕੋਲ ਚਾਬੀ ਅੱਗੇ ਆ ਗਈ ਬਲਕਿ ਇੱਕ ਮੈਂ ਹੋਰ ਗੱਲ ਸੁਣੀ ਇਹਦੀ ਤਹਕੀਕ ਨਹੀਂ ਮੈਂ ਕਰ ਸਕਿਆ ਇਨਸ਼ਾਅੱਲਾ ਜੇ ਮੇਰੇ ਅੱਲਾ ਨੇ ਚੱਕਰ ਲਵਾਇਆ ਤਾਂ ਤਹਕੀਕ ਕਰਨੀ ਹੈ ਹਾਂ ਆਹ ਮੈਂ ਪੁੱਛਣਾ ਵੀ ਅੱਲਾ ਦੇ ਰੰਗ ਵੇਖੋ ਉਸ ਖਾਨਦਾਨ ਵਿੱਚ ਇੱਕੋ ਹੀ ਬੇਟਾ ਹੁੰਦਾ ਜੇ ਦੋ ਹੋਣ ਤਾਂ ਚਾਬੀ ਦੇ ਰੌਲਾ ਪੈ ਜਾਵੇ ਵੀ ਆ ਨਿਆਈ ਵਾਲਾ ਕਿੱਲਾ ਮੈਂ ਲੈਣਾ ਤੈਨੂੰ ਪਰਲਾ ਦੇਣਾ ਹੁੰਦਾ ਨਾ ਭਰਾਵਾਂ ਦਾ ਸ਼ਰੀਕਾਂ ਦਾ ਰੌਲਾ ਇਹ ਸੁਣੀ ਸੀ ਗੱਲ ਮੈਂ ਤਸਦੀਕ ਨੇ ਬੱਚੇ ਨੇ ਤਸਦੀਕ ਕੀਤੀ ਹਜੇ ਮੈਂ ਮਜ਼ੀਦ ਕਰਨੀ ਹੈ ਉਸ ਖਾਨਦਾਨ ਵਿੱਚ ਇੱਕੋ ਹੀ ਬੱਚਾ ਆ ਰਿਹਾ ਤਾਂ ਕਿ ਚਾਬੀ ਉਹਦੇ ਕੋਲ ਰਵੇ ਆ ਪਿਛਲੇ ਦਿਨਾਂ 'ਚ ਬੈਤੁੱਲਾ ਦਾ ਤਾਲਾ ਸਾਊਦੀ ਹਕੂਮਤ ਨੇ ਤਬਦੀਲ ਕੀਤਾ ਵੱਡਾ ਤਾਲਾ ਸੋਨੇ ਦਾ ਬਣਾਇਆ ਬਾਅਦ ਲੋਕਾਂ ਦੇ ਜ਼ਿਹਨ ਵਿੱਚ ਖਿਆਲ ਸੀ ਵੀ ਸ਼ਾਹੀ ਹਕੂਮਤ ਹੈ ਮਲੂਕੀਅਤ ਆ ਹੋ ਸਕਦਾ ਕਿ ਚਾਬੀ ਤਬਰਕ ਦੇ ਤੌਰ 'ਤੇ ਆਪਣੇ ਕੋਲ ਰੱਖ ਲੈਣ ਲੇਕਿਨ ਜਦੋਂ ਤਾਲਾ ਬਣ ਕੇ ਆਇਆ ਤਾਂ ਸ਼ਾਹੀ ਫਰਮਾਨ ਆਇਆ ਵੀ ਬੈ ਜਨਾਬ ਉਸਮਾਨ ਦੇ ਖਾਨਦਾਨ ਦਾ ਬੰਦਾ ਆਵੇ ਬਈ ਆਪਣੀ ਬੈਤੁੱਲਾ ਦੀ ਚਾਬੀ ਸੰਭਾਲ ਲਵੋ ਇਮਾਮ ਉਲ ਅੰਬੀਆ ਜਨਾਬ ਮੁਹੰਮਦ ਰਸੂਲ ਅਸਲਮ ਤੁਹਾਨੂੰ ਤੇ ਮੈਨੂੰ ਆਪਣੀ ਕਿਸਮਤ ਤੇ ਨਾਜ਼ ਕਰਨਾ ਚਾਹੀਦਾ ਅੱਲਾ ਨੇ ਇੰਨੀਆਂ ਰਹਿਮਤਾਂ ਵਾਲਾ ਇੰਨੀਆਂ ਮੁਹੱਬਤਾਂ ਵਾਲਾ ਇੰਨੇ ਪਿਆਰਾਂ ਵਾਲਾ ਅੱਲਾ ਨੇ ਸਾਨੂੰ ਸੋਹਣਾ ਨਬੀ ਅਤਾ ਫਰਮਾਇਆ ਇਨਸ਼ਾਅੱਲਾ ਭਾਈ ਖਾਲਦ ਦੀ ਫਰਮਾਇਸ਼ ਜਾਰੀ ਰਹੇਗੀ ਮੇਰਾ ਵਿੱਚੋਂ ਜਦੋਂ ਵੀ ਦਾ ਦੱਪਾ ਵਿੱਚੋਂ ਲੱਗਿਆ ਨਾ ਜ਼ਰੂਰੀ ਵੀ ਟਾਈਮ ਲੱਭ ਕੇ ਤਰੀਕ ਲੈ ਕੇ ਮੇਰੇ ਜਦੋਂ ਵੀ ਦਾ ਦੱਪਾ ਲੱਗਿਆ ਇਨਸ਼ਾਅੱਲਾ ਪੂਰਾ ਵਾਕਿਆ ਸੁਣਾਉਣਾ ਭਾਈ ਖਾਲਦ ਨੂੰ ਅੱਲਾ ਦੀ ਰਹਿਮਤ ਨਾਲ ਦੁਆ ਕਰੋ ਅੱਲਾ ਸਿਹਤ ਵਾਲੀ ਅਤੇ ਦੀਨ ਵਾਲੀ ਜ਼ਿੰਦਗੀ ਅਤਾ ਫਰਮਾਇਆ ਆਖਿਰ ਉਦਾ ਵਨਾ ਅਲਹਮਦੁਲਿਲਾਹ ਰੱਬਿਲ ਆਲਮੀਨ ਆ ਗਿਆ ਸ਼ਾਹ